वाहिगुरु जी का खालसा, हाँ वाहिगुरु जी की वाहिगुरु फतेह। जी फतेह। मैं अपने इस वक्त PhD दे रिसर्च वर्क दे संबंध दे विच अफ्रीका दे विच हाँ, ते इत्थे बहुत सारे मैं गुरुद्वारिआं दे विच गया ते बहुत सारे सिखां नूं मिलिआ। मैं उत्थे ही मेरी मुलाकात एक सिख दे नाल होई और मैनूं इन्हां बारे दस्सिआ गया। अवतार सिंह सोहल जी मेरे नाल बैठे ने और इन्हां बारे मैनूं जदों जानकारी मिली ते इन्हां बारे जदों मैं खुद गूगल उपर सर्च कीती ते मैं हैरान रह गया कि एड्डी वड्डी अचीवमेंट्स और एड्डियां वड्डियां उन्हां दियां सफलतावां ने, और जिहड़ी कि पूरी दुनिया दे सिखां नूं पता लगना चाहीदा कि इंडिया तों बाहर कीनिया दे विच रह के किसे सिख ने पूरी दुनिया दे विच नाम रोशन कीता। अवतार सिंह सोहल जी बारे मैं दस्सां ते इन्हां ने 4 बार ओलंपिक खेडिया और 4 बार दे विच्चों 3 बार इन्हां ने कीनिया टीम दे एक कैप्टन रहे ने, और बहुत सारियां इन्हां दियां अचीवमेंट्स मैं देख के हैरान रह गया। और इन्हां दिनां आपां गलबात करांगे। स्वागत है तुहाडा जी। थैंक यू मैं अपनी जिंदगी दी मैं लगता पहली इंटरव्यू कर रहा हूँ और ये अवतार सिंह सोहल जी नाल कर रहा हूँ जी मैं, और इन्हां तो मैं पूछना चाहवांगा कि तुसी सब तो पहला अपने परिवारक पिछोकड़ बारे दसो भी तुहाडे परिवार दा पिछोकड़ की रहा इंडिया तों जो जी। तो मैं तो इतने बॉर्न हुआ, साढ़े जी। ठीक पेरेंट्स इंडिया तो आए, तो है जी असि फुआड़े के कोल बिरक है गए जी मिले, मेरे फादर उन्हीं मदर उतों आए, इतने सैटल हुए। पहले मेरे फादर उन्होंने कीनिया अपने रॉयल एयरफोर्स से काम किया, जी फिर उतों उन्होंने सोचा कि अपना काम स्टार्ट करिए, उन्होंने अपना काम स्टार्ट किया। अच्छा उन्होंने नाल जिहड़ा पार्टनर सीगा, चिट्टा सीगा, कैम्बल करके नाम उहदा, जी इन्होंने फिर प्लमिंग दी शॉप खोली, प्लमिंग दा काम स्टार्ट किया, फिर काफ़ी अच्छा काम चलिया। फिर वाइफ भी आ गए, फिर साढ़े रिलेटिव भी आ गए, जी बस फिर सेटल हो गए इतने। तब ठीक है फिर मैं तो बॉर्न ही इतने हुआ जी, ठीक। तुहाड़ा जन्म कदों दा जी? मेरा 1938। 90। फिर उस तो बाद जो तुहाडी एजुकेशन जां अगे जो तुहाडा विद्या तुसीं हासिल कीती ओहदे बारे अपनी हाँ जानकारी जी, सानूं जी। साढ़े ना साढ़े जो स्कूल स्टार्ट होंगे सी, प्राइमरी स्कूल तो स्टार्ट होंगे सी, ठीक है जी। उदों तो किंडरगार्टन वगैरह तो है ही नहीं सके, हाँ जी होंदा सी जी पहली क्लास होंगी सी, वो 7 साल के जो उदो तुम एंटर कर सकते। तो ठीक है जी असी स्कूल प्राइमरी स्कूल स्टार्ट किया जो 7 साल के, फिर जी उत्थे 6-7 साल प्राइमरी स्कूल, फिर अच्छा जी ठीक वो सेकेंडरी स्कूल हो गया, तो है जी वो फिर ड्यूक ऑफ ग्लॉस्टर सीगा, उत्थे साड़ियाँ फॉर्म्स होंदियाँ, फॉर्म 1, फॉर्म 2, फॉर्म 3, फॉर्म 4, हाँ जी वो सीनियर कैमरे जदों कहते सी जी लास्ट फॉर्म 4 है वो जी सीनियर कैमरे होंगे। फिर मेरे एम्बिशन सीगा कि मैं फर्दर स्टडी वास्ते जावा, हाँ जी पर हालात करके फाइनेंस करके थोड़ा जहा फिर आइडिया ड्रॉप हो गया। तो ठीक है जी फिर मैं इमीजिएटली जो स्कूल ख़त्म होया, तो मैं स्कूल के टाइम पे ही अपनी क्लब वास्ते, सिक्सटीन क्लब वास्ते हाँ जी सिलेक्ट हो गया। तो फिर उस बाद मैनू बार्कलेज बैंक से काम मिल गया, हाँ जी तो बस उतो लाइफ स्टार्ट हो गई। उन्हों की टीम बनाई, बार्कलेज बैंक की टीम बनाई, तो हाँ जी फिर मैं सीखने से काफ़ी ट्रेनिंग करके, तो मतलब अपनी फर्स्ट लेवल अच्छी टीम होनी सी, जी फिर मैं सीखने वास्ते खेडिया, तो फिर मैं अपॉइंट हो गया नेशनल बॉडी से। ठीक। उस तो बाद तुहाडा हाकी दे नाल ज़्यादा हाँ जी जिहड़ा मेल होया एक्चुअली तुहाडा ज़्यादा मेरा होया स्कूल तो, जो मैं स्कूल से भी काफ़ी अच्छा सी, हाकी तो दा हॉकी से, इंटरेस्ट बनया उस तो, हॉकी से शुरू तो क्रिकेट। इंटरेस्ट। हाँ जी ठीक है जी एक्चुअली मेरा स्पोर्ट्स के विच माइंड पहले बिगनिंग तो ही सीगा, हाँ जी मतलब प्राइमरी तो ही खेडा दे विच हिस्सा लेना, फिर ज़्यादा मेरा जो सीनियर आए स्कूल से वो तो फिर क्रिकेट में ज़्यादा सीगा, हाँ जी हॉकी क्रिकेट। ठीक है जी फिर साड़ी क्लब में जो पता लगा मिस्टर देओल सी, सुरजीत देओल, वो अच्छा साढ़े जी पहले कैप्टन सी 1956 ओलंपिक दे, जी जो साड़ी टीम पहली कीनिया की टीम ओलंपिक से गई है, जी तो साढ़े घर के कोल ही रहिंदे सी। फिर उन्होंने पता लगा कि एक फुलबैक हैगा, उन्होंने फुलबैक की लोड़ सी, अच्छा जी तो वो कहते लभ्या, वो कहते अवतार हैगा हाँ ड्यूक जी ऑफ ग्लॉस्टर से, उन्होंने लियाओ, वो जी फिर आए उन्होंने फिर मैनू क्लब से लिया। जी बस ट्रेनिंग मैं बहुत यंग सी उदो, फिर उन्होंने ट्रेन किया मैनू, फिर ट्रेनिंग से मतलब फिर टीम से सेट हो गया मैं, फिर उस तो बस सिलेक्शन मेरी होगी, फिर
ਸਾਡਾ ਕੈਂਪ ਲੱਗਿਆ ਜਦੋਂ ਨੈਸ਼ਨਲ ਟੀਮ ਦਾ ਜੀ ਆਈ ਵਾਜ਼ ਆਲਸੋ ਸਿਲੈਕਟਿਡ। ਜਿਹੜੀ ਹਾਕੀ ਆ ਇੰਡੀਆ ਦੇ ਵਿੱਚ ਖਾਸ ਕਰ ਆਪਾਂ ਦੇਖਦੇ ਹਾਂ ਕਿ ਨੈਸ਼ਨਲ ਗੇਮ ਜਿਹੜੀ ਇੰਡੀਆ ਦੀ ਹਾਕੀ ਹੈ ਔਰ ਸ਼ੁਰੂ ਤੋਂ ਹੀ ਇਸ ਹਾਕੀ ਦੇ ਵਿੱਚ ਸਿੱਖਾਂ ਦਾ ਜਾਂ ਪੰਜਾਬ ਦਾ ਬੋਲਬਾਲਾ ਰਿਹਾ ਔਰ ਇੰਡੀਆ ਦੇ ਵਿੱਚ ਵੀ ਆਪਾਂ ਸਭ ਤੋਂ ਵੱਧ ਦੇਖਦੇ ਹਾਂ ਕਿ ਜਿਹੜੇ ਸਿੱਖ ਸਨ ਜੋੜਿਆਂ ਵਾਲੇ ਸਰਦਾਰ ਜਿਹੜੇ ਉਹ ਹਾਕੀ ਦੇ ਵਿੱਚ ਉਹਨਾਂ ਦਾ ਨਾਮ ਰਿਹਾ ਔਰ ਮੈਂ ਇੱਥੇ ਦੇਖ ਕੇ ਹੈਰਾਨ ਹਾਂ ਕਿ ਕੀਨੀਆ ਦੇ ਵਿੱਚ ਵੀ ਹਾਕੀ ਦੇ ਵਿੱਚ ਸਭ ਤੋਂ ਵੱਧ ਸਿੱਖਾਂ ਦਾ ਯੋਗਦਾਨ ਰਿਹਾ ਔਰ ਉੱਥੇ ਹੀ ਮੈਂ ਅਵਤਾਰ ਸਿੰਘ ਸੋਹਲ ਜੀ ਤੋਂ ਪੁੱਛਾਂਗਾ ਕਿ ਕੀਨੀਆ ਦੇ ਵਿੱਚ ਹਾਕੀ ਨੂੰ ਸਥਾਪਿਤ ਕਰਨ ਦੇ ਵਿੱਚ ਕਿੰਨਾ ਦਾ ਸਭ ਤੋਂ ਵੱਡਾ ਯੋਗਦਾਨ ਹੈ। ਦੇਖੋ ਜੀ, ਜਦੋਂ ਮੈਂ ਪ੍ਰਾਇਮਰੀ ਸਕੂਲ 'ਚ ਸੀ ਤਾਂ ਉਦੋਂ ਉਸ ਟਾਈਮ 'ਤੇ ਪਹਿਲਾਂ ਇੰਡੀਆ ਦੀ ਟੀਮ ਆਈ ਸੀ 1947 ਦੇ ਵਿੱਚ, ਤਾਂ ਉਹਨਾਂ 'ਚ ਧਿਆਨ ਚੰਦ, ਮੰਨਾ ਸਿੰਘ, ਹਰਭਜਨ ਸਿੰਘ ਤਕੜੇ ਪਲੇਅਰ ਸੀ। ਤਾਂ ਮੈਂ ਉਦੋਂ 10 ਸਾਲ ਦਾ ਹੋਣਾ ਤਾਂ ਮੇਰੇ ਫਾਦਰ ਨੇ ਉਹ ਮੈਚ 'ਚ ਲੈ ਕੇ ਗਿਆ, ਤਾਂ ਜਦੋਂ ਮੈਂ ਮੈਚ ਦੇਖਿਆ ਤਾਂ ਮੈਂ ਕਾਫੀ ਇੰਸਪਾਇਰਡ ਹੋਇਆ। ਤਾਂ ਉਹ ਜਿੱਦਾਂ ਡ੍ਰਿਬਲ ਕਰਦੇ ਸੀ ਸਾਰਾ ਕੁਝ ਫੋਕਸ ਬੋਲ ਕੇ, ਤਾਂ ਉੱਥੋਂ ਨਾ ਐਕਚੁਲੀ ਫਿਰ ਸਾਡੀ ਹਾਕੀ ਸਟਾਰਟ ਹੋਈ। ਧਿਆਨ ਚੰਦ ਜੀ ਵੱਲ ਦੇਖ ਕੇ ਤੁਸੀਂ ਇੰਸਪਾਇਰ? ਹਾਂਜੀ, ਉਹ ਵੀ ਮੰਨਾ ਸਿੰਘ ਨੂੰ ਮਤਲਬ ਕਿੱਦਾਂ ਡ੍ਰਿਬਲ ਕਰਦੇ ਸੀਗੇ, ਹਾਂਜੀ, ਫਿਰ ਮੇਰੇ ਖਿਆਲ 'ਚ ਉਹ ਤੋਂ ਅਸੀਂ ਸਟਾਰਟ ਕਰ ਦਿੱਤਾ, ਮਤਲਬ ਜਿੱਦਾਂ ਡ੍ਰਿਬਲ ਕਰਦੇ ਆ ਸਟਿੱਕਾਂ ਲੈ ਕੇ, ਸੋ ਉਦੋਂ ਐਕਚੁਲੀ ਉਦੋਂ ਇੰਟਰਸਟ ਬਿਲਡ ਅਪ ਹੋ ਗਿਆ। ਠੀਕ ਹੈ, ਅਤੇ ਹਾਕੀ ਨੂੰ ਇੱਥੇ ਖਾਸ ਕਰ ਵਧੀਆ ਬਣਾਉਣ ਦੇ ਵਿੱਚ ਕਿੰਨਾ ਦਾ ਯੋਗਦਾਨ ਰਿਹਾ? ਦੇਖੋ ਜੀ, ਆਪਣੇ ਇੰਡੀਆ ਜਿੱਦਾਂ ਆਉਂਦੀ ਰਹੀ ਟੀਮ, ਪਹਿਲਾਂ ਇੰਡੀਆ ਨੇ ਕਾਫੀ ਗੋਲ ਕਰਨੇ ਕਿੰਨੀਆਂ ਦੇਂਗੇ, ਫਿਰ ਅਸੀਂ ਟ੍ਰੇਨਿੰਗ ਕਰਦੇ ਰਹੇ, ਕਾਫੀ ਟ੍ਰੇਨਿੰਗ ਕਰਦੇ ਰਹੇ, ਫਿਰ ਜਦੋਂ ਇੰਡੀਆ ਫਿਰ ਆਈ ਫਿਰ ਉਹਨਾਂ ਘੱਟ ਹੁੰਦੇ ਗਏ ਗੋਲ, ਮਤਲਬ ਸਾਡਾ ਮਤਲਬ ਕਹਿੰਦਾ ਕਿ ਇੰਡੀਆ ਪਾਕਿਸਤਾਨ ਜਦੋਂ ਆਉਂਦੇ ਰਹੇ ਕਾਫੀ, ਉਦੋਂ ਟੌਪ ਦੀਆਂ ਟੀਮਾਂ ਆਉਂਦੀਆਂ ਸੀ, ਕੰਟਰੀਆਂ ਆਉਂਦੀਆਂ ਸੀ ਦੋਨੇ, ਇੰਡੀਆ ਪਾਕਿਸਤਾਨ, ਅਤੇ ਪਾਕਿਸਤਾਨ ਵੀ ਕਾਫੀ ਦਫਾ ਆਈ ਹੈ, ਤਾਂ ਸਾਡੇ ਜਿਹੜੇ ਉਹਨਾਂ ਦਾ ਮੈਚ ਹੁੰਦੇ ਸੀ ਉਹਨਾਂ ਨਾਲ ਸਾਡਾ ਸਟੈਂਡਰਡ ਬਹੁਤ ਉੱਪਰ ਗਿਆ। ਅਤੇ ਇੱਕ ਟਾਈਮ ਇੱਦਾਂ ਵੀ ਆ ਗਿਆ ਸੀ ਕਿ ਅਸੀਂ ਆਫਟਰ ਇੰਡੀਆ ਪਾਕਿਸਤਾਨ ਕਿ ਕੀਨੀਆ ਨੰਬਰ 3 ਨੰਬਰ 4 ਹੈ ਦੁਨੀਆ 'ਚ। ਅਤੇ ਤੁਹਾਡਾ ਜੋ ਓਲੰਪਿਕ ਦਾ ਸਫ਼ਰ ਹੈ, ਤੁਸੀਂ ਦੱਸਿਆ ਕਿ 4 ਵਾਰ ਓਲੰਪਿਕ ਖੇਡਿਆ ਅਤੇ 3 ਵਾਰ ਕੀਨੀਆ ਟੀਮ ਦੇ ਕੈਪਟਨ ਰਹੇ ਹੋ, ਉਹਦੇ ਬਾਰੇ ਸਾਰੀ ਜਾਣਕਾਰੀ ਸਾਂਝੀ ਕਰੋ ਵੀ ਕਿਵੇਂ ਓਲੰਪਿਕ ਦਾ ਸਫ਼ਰ ਰਿਹਾ ਤੁਹਾਡਾ ਸਾਰਾ? ਹਾਂਜੀ, ਜਦੋਂ ਬਸ ਸਾਡੀ ਕਲੱਬ ਦੇ ਵਿੱਚ ਜਦੋਂ ਇੰਟਰਸਟ ਬਿਲਡ ਹੋ ਗਿਆ, ਮੈਂ ਕਲੱਬ ਦੇ ਵਿੱਚ ਆ ਗਿਆ, ਫਿਰ ਸਾਡੀ ਕਲੱਬ 'ਚ ਕਾਫੀ ਟ੍ਰੇਨਿੰਗ ਹੁੰਦੀ ਸੀ। ਸੁਰਜੀਤ ਦਿਓਲ ਜਿਹੜੇ ਸੀ ਮੇਰੇ ਸੀਨੀਅਰ ਸੀ, ਮੇਰੇ 56 ਦੇ ਕੈਪਟਨ ਸੀਗੇ, ਤਾਂ ਫਿਰ ਜਦੋਂ ਮੈਂ ਕਲੱਬ ਦੇ ਵਿੱਚ ਆਇਆ, ਉਹ ਅਸੀਂ ਜਿਹੜੀ ਸਾਡੀ ਮੋਰਨਿੰਗ ਟ੍ਰੇਨਿੰਗ ਸੀ ਨਾ, ਉਹ 5:30 ਵਜੇ ਦੀ ਜਿਹੜੀ ਮੋਰਨਿੰਗ ਟ੍ਰੇਨਿੰਗ ਸੀ ਕਲੱਬ 'ਚ, ਅਸੀਂ ਕਲੱਬ ਦੇ ਕੋਲ ਕਾਫੀ ਨਜ਼ਦੀਕ ਰਹਿੰਦੇ ਸੀਗੇ, ਤਾਂ ਉਹ ਆਉਂਦੇ ਸੀ, ਮੈਂ ਮੋਰਨਿੰਗ 5:30 ਵਜੇ ਅਸੀਂ ਆਪਣੀ ਟ੍ਰੇਨਿੰਗ ਕਰਨੀ, 1 ਘੰਟਾ ਕਰਕੇ ਮੈਂ ਸਕੂਲ ਚਲ ਜਾਣਾ, ਉਹਨਾਂ ਨੇ ਆਫਿਸ ਜਾਣਾ ਕਿਤੇ, ਫਿਰ ਸਾਡੇ ਦੂਸਰੇ ਮੁੰਡੇ ਵੀ ਹੋਏ, ਫਿਰ ਸਾਡੇ ਜਿਹੜੀ ਸਾਡੀ ਸਿੱਖਣੀ ਦੀ ਟੀਮ ਸੀ ਉਹ 'ਚ ਕਾਫੀ ਸਰਦਾਰ, ਸਾਰੇ ਸਰਦਾਰ ਹੀ ਸੀ ਆਲਮੋਸਟ, ਫਿਰ ਅਸੀਂ ਸਿਲੈਕਟ ਹੋਏ ਸੀਗੇ ਨੈਸ਼ਨਲ ਟ੍ਰੇਨਿੰਗ ਵਾਸਤੇ। ਜੋ ਨੈਸ਼ਨਲ ਟ੍ਰੇਨਿੰਗ 'ਚ ਸਟਾਰਟ ਹੋਏ ਤਾਂ ਸਾਡੀ ਪਹਿਲੇ ਟੀਮ ਮੇਰੇ ਘਰ 'ਚ ਜਿਹੜੇ 56 ਦੇ ਵਿੱਚ ਗਏ ਆ, ਉੱਥੇ 5-6 ਹਜ਼ਾਰ ਗਏ ਪਹਿਲਾਂ, ਫਿਰ ਤੁਸੀਂ ਅੱਗੇ ਜਾਂਦੇ ਦੇਖੋ ਵਰਲਡ ਕੱਪ ਜਦੋਂ ਖੇਡੇ ਆ ਵੱਧਦੇ ਗਏ, ਤਾਂ ਮਤਲਬ ਮੇਰਾ ਕਹਿੰਦਾ ਕਿ ਇੰਡੀਆ ਪਾਕਿਸਤਾਨ ਦੇ ਆਉਣ ਦੇ ਨਾਲ ਇੱਥੇ ਰਿਟਰਨ ਸਾਡੇ, ਅਸੀਂ ਇੰਡੀਆ ਪਾਕਿਸਤਾਨ ਵੀ ਗਏ, ਸਾਡਾ ਸਟੈਂਡਰਡ ਕਾਫੀ ਹਾਈ ਹੋ ਗਿਆ ਸੀ। ਓਲੰਪਿਕ ਦੇ ਮੈਚ ਤੁਹਾਨੂੰ ਯਾਦ ਆ ਤੁਸੀਂ ਕਿਹੜੀ ਕਿਹੜੀ ਟੀਮ ਨਾਲ ਉਸ ਟਾਈਮ ਤੇ ਖੇਡੇ, ਜਾਂ ਤੁਹਾਨੂੰ ਉਸ ਟਾਈਮ ਦੀ ਕੁਝ ਯਾਦਾਂ ਓਲੰਪਿਕ ਦੀਆਂ? ਹਾਂਜੀ, ਕਿਹੜੇ ਕਿਹੜੇ ਸਾਲ ਦੇ ਵਿੱਚ ਖੇਡੇ ਆ? ਹਾਂਜੀ, ਅਸੀਂ ਵੱਡੀਆਂ ਟੀਮਾਂ ਦੇ ਵਿੱਚ ਅਸੀਂ ਪਹਿਲਾਂ ਖੇਡੇ ਸੀ, ਮੈਂ ਪਹਿਲੀ ਓਲੰਪਿਕ ਜਿਹੜੀ ਸੀ 1960 ਖੇਡੇ ਰੋਮ ਦੇ ਵਿੱਚ ਜੀ, ਤਾਂ ਕਾਹ 'ਤੇ ਹੁੰਦੀ ਸੀ ਉਸ ਟਾਈਮ 'ਤੇ ਕਾਹ ਸੀ ਨਾ, ਤਾਂ ਜਿਹੜੀਆਂ ਦੁਨੀਆ ਦੀਆਂ ਜਿੰਨੀਆਂ ਵੀ ਟੀਮਾਂ ਹੈਗੀਆਂ, ਜਿਹੜੇ ਮੈਂ 4 ਓਲੰਪਿਕ ਖੇਡਿਆ, ਮੇਰੇ ਘਰ 'ਚ ਹਰ ਟੀਮ ਦੇ ਅਗੇਂਸਟ ਮੈਂ ਖੇਡਿਆ ਜੀ, ਤਾਂ ਉਦੋਂ ਤੁਹਾਨੂੰ ਪਤਾ ਇੰਡੀਆ ਪਾਕਿਸਤਾਨ ਟੌਪ ਟੀਮ, ਤਾਂ ਜਦੋਂ ਅਸੀਂ ਪਹਿਲੀ ਓਲੰਪਿਕ ਖੇਡਿਆ ਉਸ ਤੋਂ ਪਹਿਲਾਂ ਪਾਕਿਸਤਾਨ ਇੱਥੇ ਆਈ ਸੀ। ਅੱਛਾ ਜੀ, ਟ੍ਰੇਨਿੰਗ ਕਰਨ ਵਾਸਤੇ, ਟ੍ਰੇਨਿੰਗ ਕਰਕੇ ਫਿਰ ਉਹਨਾਂ ਨੇ ਇੱਥੋਂ ਹੀ ਓਲੰਪਿਕਸ ਗਏ ਸੀ ਰੋਮ 'ਚ, ਉਹ ਪਹਿਲੇ ਗੇਮ ਜਿੱਤੇ ਸਾਨੂੰ, ਇੱਕ ਡਰਾਅ ਹੋਇਆ, ਤੀਸਰੀ ਗੇਮ ਅਸੀਂ ਵੀ ਜਿੱਤੇ ਜੀ, ਸੋ ਕਾਫੀ ਇੰਟਰਸਟਿੰਗ ਮੈਚ ਸੀਗਾ। ਦੇਖੋ ਉਹ ਫਿਰ ਰੋਮ ਜਾ ਕੇ ਜੇ ਉਹ ਜਿੱਤੇ ਗੋਲਡ ਮੈਡਲ, ਸਿੱਖਾਂ ਦੇ ਵਾਸਤੇ ਬਹੁਤ ਵੱਡੀ ਪ੍ਰਾਪਤੀ ਦੀ ਗੱਲ ਹੈ ਕਿ ਓਲੰਪਿਕ ਦੇ ਵਿੱਚ ਕਿਸੇ ਸਿੱਖ ਟੀਮ ਨੂੰ ਇੱਕ ਸਿੱਖ ਅਗਵਾਈ ਕਰ ਰਿਹਾ, ਤੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਉੱਥੇ। ਅਵਤਾਰ ਸਿੰਘ ਸੋਹਲ ਜੀ, ਮੇਰਾ ਨਾ ਅਗਲਾ ਕੁਸਚਨ ਹੈ ਵੀ ਜਿਹੜੀ ਓਲੰਪਿਕ ਦੇ ਵਿੱਚ ਖਾਸ ਵੱਡੇ ਮੈਚ ਜਿਹੜੇ ਤੁਹਾਡੇ ਰਹੇ ਆ, ਵੱਡੀਆਂ ਟੀਮਾਂ ਨੂੰ ਹਰਾਇਆ, ਉਹਦੇ ਬਾਰੇ ਆਪਣੀ ਜਾਣਕਾਰੀ ਸਾਂਝੀ ਕਰੋ। ਇੱਕ ਵਰਲਡ ਕੱਪ ਦੇ ਵਿੱਚ ਵੀ ਤੁਸੀਂ ਆਪਣਾ ਬਹੁਤ ਵੱਡਾ ਯੋਗਦਾਨ ਰਿਹਾ, ਖਾਸ ਕਰ ਸਿੱਖ ਪਲੇਅਰਾਂ ਦਾ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ,
ਵਰਲਡ ਕੱਪ ਕਿੰਨੇ ਵਾਰ ਖੇਡੇ ਹੋ ਤੇ ਕਿਹੜੀ ਕਿਹੜੇ ਤੁਹਾਡੇ ਖਾਸ ਜਿਹੜੇ ਮੈਚ ਤੁਹਾਨੂੰ ਯਾਦ ਨੇ ਉਹਦੇ ਬਾਰੇ ਆਪਣੀ ਵਿਚਾਰ। ਪਹਿਲਾਂ ਤਾਂ ਮੈਂ ਤੁਹਾਨੂੰ ਹੁਣੇ ਮੈਂਸ਼ਨ ਕੀਤਾ ਸੀ ਕਿ ਇੰਡੀਆ ਪਾਕਿਸਤਾਨ ਦੀ ਉਹਨਾਂ ਹਾਂਜੀ ਸਾਡਾ ਜਿਹੜੇ ਮੇਨ ਆਦਮੀ ਜਿਹੜੇ ਆਪਣੇ ਬਾਹਰੋਂ ਟੀਮਾਂ ਮੰਗਾਈਆਂ ਇੰਡੀਆ ਤੋਂ ਉਹ ਸੀ ਸਾਡੇ ਮਾਨ ਸਿੰਘ ਜੀ ਦਿਓਲ। ਮੈਂ ਤੁਹਾਨੂੰ ਮੈਂਸ਼ਨ ਕੀਤਾ ਸੀ ਸੁਰਜੀਤ ਦਿਓਲ, ਉਹ ਸਾਡੇ ਠੀਕ ਕਲੱਬ ਦੇ ਕੋਚ ਸੀਗੇ, ਕਲੱਬ ਦੇ ਹੈ ਕੈਪਟਨ ਸੀ। ਜੀ ਉਹਨਾਂ ਨੇ ਕਾਫੀ ਮੈਨੂੰ ਟ੍ਰੇਨ ਕੀਤਾ। ਫਿਰ ਜਦੋਂ ਨੈਸ਼ਨਲ ਲੈਵਲ 'ਤੇ ਆਏ ਉਦੋਂ ਮਾਨ ਸਿੰਘ ਸੀ, ਜੀ ਉਹ ਸਾਡੇ ਕੋਚ ਸੀਗੇ 56 ਓਲੰਪਿਕ 60 ਓਲੰਪਿਕਸ। ਜੀ ਤਾਂ ਉਹਨਾਂ ਦੀ ਮਤਲਬ ਮਿਹਨਤ ਦੇ ਨਾਲ ਇੰਡੀਆ ਦੀ ਟੀਮ ਇੱਥੇ ਪਹਿਲਾਂ ਆਈ। ਜੀ ਫਿਰ ਜਦੋਂ ਉਹ ਟੀਮ ਇੱਥੇ ਆਈ ਤਾਂ ਕਾਫੀ ਇੰਟਰਸਟ ਵੱਧ ਗਿਆ ਹੋਕੀ ਦੇ ਵਿੱਚ ਸਾਰਿਆਂ ਦਾ, ਤਾਂ ਕਾਫੀ ਸਟੈਂਡਰਡ ਵੀ ਹਾਈ ਹੋਇਆ। ਤਾਂ ਅਸੀਂ ਜਿਹੜੇ ਫਿਰ ਜਦੋਂ ਰੋਮ ਗਏ ਤਾਂ ਫਿਰ ਟੋਪ ਟੀਮਾਂ ਨਾਲ ਖੇਡਿਆ, ਆਸਟ੍ਰੇਲੀਆ ਕਿਹੜੀ ਕਿਹੜੀ? ਹਾਂਜੀ ਆਸਟ੍ਰੇਲੀਆ ਗ੍ਰੇਟ ਬ੍ਰਿਟੇਨ ਨਾਲ ਸਾਡੀ ਲੌਂਗੈਸਟ ਗੇਮ ਗ੍ਰੇਟ ਬ੍ਰਿਟੇਨ ਦੇ ਨਾਲ ਸੈਮੀਫਾਈਨਲ ਵਾਸਤੇ ਠੀਕ ਹੈ ਜੀ। ਐਕਸਟਰਾ ਟਾਈਮ ਖੇਡੇ। ਤੁਸੀਂ ਜੋ ਚੈੱਕ ਕਰੋਗੇ ਗਿਨੀਸ ਬੁੱਕ ਆਫ ਰਿਕਾਰਡ, ਉਹ ਲੌਂਗੈਸਟ ਗੇਮ ਸੀ ਕੀਨੀਆ ਐਂਡ ਗ੍ਰੇਟ ਬ੍ਰਿਟੇਨ ਦੀ। ਤੁਹਾਡੇ ਨਾਲ ਕੀਨੀਅਨ ਜਿਹੜੇ ਸਿੱਖ ਪਲੇਅਰ ਕਿਹੜੇ ਕਿਹੜੇ ਖੇਡਦੇ ਰਹੇ ਤੁਹਾਡੇ ਨਾਲ ਉਸ ਟਾਈਮ ਤੇ, ਯਾਦ ਹੋਵੇ? ਹਾਂਜੀ, ਸਾਡੇ ਸੁਰਜੀਤ ਸੀਗਾ, ਜੀ ਕਿਰਪਾਲ ਸੀ, ਆਪਣੇ ਸੁਰਜੀਤ ਸੀਨੀਅਰ ਸੀਗਾ, ਜੀ ਆਪਣੇ ਜੂਨੀਅਰ ਸੀ ਸੁਰਜੀਤ, ਹਾਂਜੀ ਤਾਂ ਛੰਨੀ ਆਪਣਾ ਛੰਨੀ ਸੈਮੀ, ਜੀ ਸੋ ਅਮਰ ਸੀ ਅਮਰ ਮਾਂਗਟ, ਜੀ ਮਤਲਬ ਸਿੱਖਾਂ ਦੀ ਸਿੱਖ ਸਿੱਖ ਹੀ ਸਾਡੀ ਸਿੱਖਣੀ ਕਲੱਬ ਦੀ ਸੀ ਜ਼ਿਆਦਾ ਸੀ। ਤੇ ਵਰਲਡ ਕੱਪ ਦਾ ਜਿਹੜਾ ਤੁਹਾਡਾ ਸਫ਼ਰ ਹੈ ਜਾਂ ਵਰਲਡ ਕੱਪ ਦੀ ਹਾਂਜੀ ਜੋ ਤੁਹਾਡੀਆਂ ਅਚੀਵਮੈਂਟਸ ਆ ਉਹਦੇ ਬਾਰੇ? ਹਾਂਜੀ, ਅਤੇ ਸਾਡੀ ਬੈਸਟ ਪਰਫੋਰਮੈਂਸ ਕੀਨੀਆ ਦੀ ਵਰਲਡ ਕੱਪ ਸੀ 1971, ਪਹਿਲਾ ਵਰਲਡ ਕੱਪ ਜਿਹੜਾ। ਠੀਕ ਹੈ ਜੀ। ਅਸੀਂ ਐਕਸਟਰਾ ਟਾਈਮ 'ਚ ਸਪੇਨ ਨਾਲ ਖੇਡੇ, ਹਾਂਜੀ, ਤਾਂ ਉਹ ਇੱਕ ਗੋਲ 'ਤੇ ਫਿਰ ਸਾਨੂੰ ਜਿੱਤੇ ਐਕਸਟਰਾ ਟਾਈਮ 'ਚ। ਫਿਰ ਸਾਡਾ ਮੈਚ ਜਿਹੜਾ ਬ੍ਰੌਂਜ਼ ਮੈਡਲ ਵਾਸਤੇ ਇੰਡੀਆ ਦੇ ਨਾਲ ਪੈ। ਇੰਡੀਆ ਦੇ ਨਾਲ? ਅੱਛਾ, ਇੰਡੀਆ ਦੇ ਨਾਲ ਮੈਚ ਅਸੀਂ ਪਹਿਲਾਂ ਲੀਡ ਕਰ ਰਹੇ ਗੋਲ 'ਤੇ, ਹਾਂਜੀ, ਵੀ ਆਰ ਲੀਡਿੰਗ 1-0, ਹਾਂਜੀ, ਤਾਂ ਫਿਰ ਉਹਨਾਂ ਨੇ ਗੋਲ ਕੀਤਾ, ਫਿਰ ਗੇਮ ਚੱਲ ਗਈ ਐਕਸਟਰਾ ਟਾਈਮ 'ਚ, ਹਾਂਜੀ, ਫਿਰ ਇੰਡੀਆ ਨੇ ਗੋਲ ਕੀਤਾ। ਤਾਂ ਸੀਨੀਅਰ ਬਲਬੀਰ ਆਪਣੇ ਮੈਨੇਜਰ ਸੀਗੇ, ਹਾਂਜੀ, ਤਾਂ ਉਹਨਾਂ ਨੇ ਮੈਨੂੰ ਜੱਫੀ ਪਾਈ ਜਦੋਂ ਗੇਮ ਖਤਮ ਹੋਈ, ਤਾਂ ਉਹਨਾਂ ਦੇ ਅੱਥਰੂ ਆ ਗਏ ਅੱਖਾਂ 'ਚ। ਤਾਂ ਮੇਰੇ ਬਹੁਤ ਦੋਸਤ ਉਦੋਂ ਦੇ ਕਾਫੀ ਦੋਸਤ ਬਣੇ ਸੀਗੇ, ਫਿਰ ਅਸੀਂ ਕਈ ਓਲੰਪਿਕ 'ਚ ਮਿਲਦੇ ਰਹੇ। ਤਾਂ ਮਤਲਬ ਸਾਡਾ ਸਟੈਂਡਰਡ ਕਾਫੀ ਹਾਈ ਹੋ ਗਿਆ ਸੀਗਾ। ਫਸਟ ਓਲੰਪਿਕ ਦੇ ਵਿੱਚ, ਸੋਰੀ ਵਰਲਡ ਕੱਪ ਦੇ ਵਿੱਚ ਕੀਨੀਆ ਦੀ ਪੋਜੀਸ਼ਨ ਉਸ ਟਾਈਮ ਦੀ ਕੀ ਰਹੀ? ਅਸੀਂ ਫਿਰ ਵੀ ਫਿਨਿਸ਼ ਨੰਬਰ 4, ਨੰਬਰ 4, ਇੰਡੀਆ ਬ੍ਰੌਂਜ਼ ਮੈਡਲ ਲਈ, ਅਸੀਂ ਫਿਰ ਚੌਥੇ ਨੰਬਰ ਇੰਡੀਆ ਤੇ, ਤੋਂ ਬਾਅਦ ਚੌਥੇ ਨੰਬਰ ਤੇ ਕੀਨੀਆ। ਚੌਥੇ ਸੀ। ਤੇ ਸੈਕੰਡ ਵਰਲਡ ਕੱਪ ਦੇ ਵਿੱਚ ਜਿਹੜੀਆਂ ਤੁਹਾਡੀਆਂ ਯਾਦਾਂ ਨੇ, ਕੀ ਪੋਜੀਸ਼ਨ ਰਹੀ, ਕਿਹੜੇ ਕਿਹੜੇ ਖਾਸ ਮੈਚ ਰਹੇ ਤੁਹਾਡੇ? ਸੈਕੰਡ ਵਰਲਡ ਕੱਪ ਮੈਂ ਨਹੀਂ ਖੇਡਿਆ। ਅੱਛਾ ਜੀ। ਮੈਂ 72 ਦੇ ਵਿੱਚ ਓਲੰਪਿਕ 'ਚ ਰਿਟਾਇਰ ਹੋ ਗਿਆ। ਹਾਕੀ ਨੂੰ ਇੰਟਰਨੈਸ਼ਨਲ ਲੈਵਲ ਤੱਕ ਇੰਨੀਆਂ ਉਚਾਈਆਂ ਤੱਕ ਲਿਜਾਣ ਤੱਕ ਅਵਤਾਰ ਸਿੰਘ ਸੋਹਲ ਜੀ ਔਰ ਇਹਨਾਂ ਦੇ ਨਾਲ ਹੋਰ ਜਿਹੜੇ ਸਿੱਖ ਪਲੇਅਰ ਨੇ ਔਰ ਕੀਨੀਆ ਦੀ ਹਾਕੀ ਨੂੰ ਬਹੁਤ ਉਚਾਈਆਂ ਤੱਕ ਲਿਜਾਣ ਤੱਕ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਮੇਰਾ ਅਗਲਾ ਸਵਾਲ ਤੁਹਾਡੇ ਵਾਸਤੇ ਹੈ ਕਿ ਤੁਸੀਂ ਵਰਲਡ ਕੱਪ ਦੇ ਵਿੱਚ, ਓਲੰਪਿਕ ਦੇ ਵਿੱਚ ਇੰਨੀਆਂ ਵੱਡੇ ਵੱਡੇ ਜਿਹੜੇ ਮੈਚ ਖੇਡੇ ਔਰ ਕੀਨੀਆ ਦੀ ਹਾਕੀ ਨੂੰ ਉੱਚੇ ਲੈਵਲ ਤੱਕ ਲੈ ਕੇ ਗਏ, ਔਰ ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਦਾ ਤੁਹਾਡਾ ਜਿਹੜਾ ਅਗਲਾ ਸਫ਼ਰ ਹੈ ਉਹਦੇ ਬਾਰੇ ਆਪਣੀ ਜਾਣਕਾਰੀ ਸਾਂਝੀ ਹਾਂਜੀ, ਕਰੋ। ਪਹਿਲਾਂ ਤਾਂ ਓਲੰਪਿਕਸ 'ਤੇ ਜਿਹੜੀਆਂ ਪਹਿਲੋਂ ਜਿਹੜੀ ਰੋਮ 64, ਟੋਕਿਓ 68, ਮੈਕਸੀਕੋ 72, ਮਿਊਨਿਕ, ਤਾਂ ਓਲੰਪਿਕਸ ਮੈਂ ਖੇਡ ਕੇ ਫਿਰ ਨਾ ਜਦੋਂ ਮੈਂ ਰਿਟਾਇਰ 72 'ਚ ਮੈਂ ਕਿਹਾ ਮੈਂ ਰਿਟਾਇਰ ਹੋ ਜਾਣਾ, 73 ਮੈਂ ਵਰਲਡ ਕੱਪ ਖੇਡ ਸਕਦਾ ਸੀ, ਪਰ ਸੋਚਿਆ ਕਿ ਨਹੀਂ ਰਿਟਾਇਰਮੈਂਟ। ਕਿੰਨੇ ਸਾਲ ਹਾਕੀ ਖੇਡੀ ਤੁਸੀਂ? ਮਤਲਬ ਮੈਂ 15 ਸਾਲ ਇੰਟਰਨੈਸ਼ਨਲ ਹਾਕੀ ਖੇਡੀ, ਪਰ 10 ਸਾਲ ਮੈਂ ਕੈਪਟਨ ਕੀਤਾ ਕੀਨੀਆ ਟੀਮ। ਅੱਛਾ, ਜਦੋਂ 72 ਰਿਟਾਇਰ ਹੋ ਗਿਆ ਮੈਂ, ਫਿਰ ਮੈਂ ਅਸੀਂ ਤੁਹਾਨੂੰ ਪਤਾ ਕਿ 1976 'ਚ ਓਲੰਪਿਕਸ ਸਟਾਰਟ ਹੋਈ ਸੀ, ਉਦੋਂ ਪਹਿਲੀ ਦਫਾ ਆਰਟੀਫਿਸ਼ਲ ਸਰਵਿਸ ਆਈ ਸੀ। ਅੱਛਾ ਜੀ। ਉੱਥੇ ਮਾਉਂਟਰੀਅਲ ਦੇ ਵਿੱਚ ਜੀ, ਫਿਰ ਉਹਦੇ ਬਾਅਦ 1980 ਓਲੰਪਿਕਸ ਸੀ, ਇਹ ਦੋਨੋਂ ਓਲੰਪਿਕਸ ਅਸੀਂ ਪਾਰਟੀਸਪੇਟ ਨਹੀਂ ਕੀਤਾ। ਅੱਛਾ ਜੀ। ਅਤੇ ਉਦੋਂ ਤੁਹਾਨੂੰ ਪਤਾ ਸੀ ਯੂਨਾਈਟਿਡ ਸਟੇਟਸ ਦਾ ਉਹ ਰਸ਼ੀਆ ਦਾ ਕੋਈ ਪ੍ਰੋਬਲਮ ਸੀਗਾ, ਉਹ ਇਸ਼ੂ ਚੱਲ ਰਿਹਾ ਸੀ, ਸੋ ਸਾਡੀ ਗਵਰਨਮੈਂਟ ਨੇ ਅਲਾਉ ਨਹੀਂ ਸੀ ਕੀਤਾ ਟੀਮ ਨੂੰ ਪਾਰਟੀਸਪੇਟ। ਫਿਰ 1984 ਦੇ ਵਿੱਚ ਮੈਂ ਕੋਚ ਬਣਿਆ ਸੀ, ਆਫਟਰ 72 ਫਿਰ ਮੈਂ ਆਪਣਾ ਇੰਟਰਸਟ ਕੋਚਿੰਗ 'ਚ ਲੈ ਲਿਆ, ਕੋਚਿੰਗ ਕੋਚ ਬਣ ਗਿਆ, ਅੰਪਾਇਰਸ ਬਣ ਗਿਆ, ਫਿਰ ਅੰਪਾਇਰਿੰਗ ਵੀ ਕਰਦਾ ਰਿਹਾ, ਇੰਟਰਨੈਸ਼ਨਲ ਅੰਪਾਇਰ ਵੀ ਬਣ ਗਿਆ। ਫਿਰ ਜ਼ਿਆਦਾ ਮੈਂ ਕੋਚਿੰਗ 'ਚ ਕੀਨੀਆ ਦੀ ਟੀਮ ਦਾ ਟਾਈਮ ਲਿਆ। ਫਿਰ ਮੈਂ FIH ਜਿਹੜਾ FIH ਵੱਲੋਂ ਵੀ ਤੁਹਾਨੂੰ ਸਿਲੈਕਟ ਕੀਤਾ ਗਿਆ, ਉਹਦੇ ਬਾਰੇ ਉਹ ਮੈਂ ਪਹਿਲਾਂ ਫਿਰ ਮੈਂ ਪਹਿਲਾਂ ਜਦੋਂ
80 नहीं गए, फिर 84 च साडी टीम गई, उदों मैं हैड कोच गया जी लॉस एंजलिस च किनियां टीम दे नाल। जी तां ਉਹਦੇ ਨਾਲ ਨਾਲ ਫਿਰ ਮੇਰੀ ਸਿਲੈਕਸ਼ਨ ਹੋ ਗਈ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਦੇ ਵਿੱਚ। ਹਾਂਜੀ, ਮੈਨੂੰ ਉਹਨਾਂ ਨੇ ਕੋਚਿੰਗ ਐਂਡ ਡਿਵੈਲਪਮੈਂਟ ਕਮੇਟੀ ਦੇ ਵਿੱਚ ਲਿਆ। ਜੀ, ਤਾਂ ਮੈਂ ਉਹਨਾਂ ਦੇ ਕਾਫੀ ਸੈਮੀਨਾਰ ਕੀਤੇ ਅਫਰੀਕਾ ਦੇ ਵਿੱਚ, ਜੀ ਗਾਨਾ, ਨਾਈਜੀਰੀਆ, ਫਿਰ ਆਪਣੇ ਜ਼ਾਂਜ਼ੀਬਾਰ, ਸ਼ੀਸ਼ਲ, ਤੰਜ਼ਾਨੀਆ, ਹੋਰ ਜਗ੍ਹਾ, ਪਰ ਮੇਰਾ ਉਹਨਾਂ ਦੇ ਨਾਲ ਕੰਮ ਸਟਾਰਟ ਹੋ ਗਿਆ ਕੋਚਿੰਗ ਦਾ। ਜੀ, ਇਨ ਐਫ ਆਈ ਕੀਨੀਅਨ ਹਾਕੀ ਤੋਂ ਇਲਾਵਾ ਵੀ ਤੁਸੀਂ ਕਿਸੇ ਹੋਰ ਟੀਮ ਦੇ ਕੋਚ ਰਹੇ ਹੋ? ਹਾਂਜੀ, ਮੈਂ ਦੋ ਤਿੰਨ ਜਗ੍ਹਾ ਕੋਚਿੰਗ ਕੀਤੀ ਹੈ। ਜੀ, ਹਾਂਗਕਾਂਗ ਕੀਤੀ ਸੀ, ਲੇਡੀਜ਼ ਮੈਨ ਐਂਡ ਵੁਮੈਨ, ਤਾਂ ਇੰਡੋਨੇਸ਼ੀਆ 'ਚ ਵੀ ਕੀਤਾ ਸੀਗਾ 6 ਮਹੀਨੇ। ਮੈਂ ਤੁਹਾਡੀ ਅਚੀਵਮੈਂਟਸ ਪੜ੍ਹ ਰਿਹਾ, ਤੁਸੀਂ ਹੈੱਡ ਕੋਚ ਇੰਡੋਨੇਸ਼ੀਆ ਦੇ ਵੀ ਰਹੇ ਹੋ, ਹਾਂਜੀ, ਜ਼ਿੰਬਾਬਵੇ ਦੇ ਹੈੱਡ ਕੋਚ ਵੀ ਰਹੇ ਹੋ, ਹਾਂਜੀ, ਅਤੇ ਤੁਹਾਡੀ ਬਹੁਤ ਉਪਲਬਧੀ ਹੈ। ਮੇਰਾ ਅਗਲਾ ਸਵਾਲ ਤੁਹਾਡੇ ਵਾਸਤੇ ਆ ਕਿ ਜਿਵੇਂ ਕਿ ਮੈਂ ਪੜ੍ਹ ਰਿਹਾ ਕਿ ਤੁਹਾਡਾ ਨਾਮ ਗਨੀਜ਼ ਵਰਲਡ ਆਫ ਬੁੱਕ ਜਿਹੜੀ ਹੈ, ਗਿਨੀਜ਼ ਬੁੱਕ ਆਫ ਹਾਂਜੀ, ਰਿਕਾਰਡ ਦੀ, ਹਾਂਜੀ, ਉਹਦੇ ਵਿੱਚ ਵੀ ਤੁਹਾਡਾ ਨਾਮ ਜਿਹੜਾ ਦਰਜ ਹੋਇਆ, ਉਹਦੇ ਬਾਰੇ ਆਪਣੀ ਜਾਣਕਾਰੀ ਸਾਂਝੀ ਕਰੋ ਵੀ ਕਿਵੇਂ ਉਹ ਨਾਮ ਤੁਹਾਡਾ ਉਹਦੇ ਵਿੱਚ ਆਇਆ। ਹਾਂਜੀ, ਦੇਖੋ ਜਦੋਂ ਮੈਂ ਸਟਾਰਟ ਕੀਤਾ 1957 'ਚ ਪਹਿਲੀ ਗੇਮ ਆਪਣੀ, ਹਾਂਜੀ, ਅਤੇ ਫਿਰ ਮੇਰੀ ਲਾਸਟ ਗੇਮ ਓਲੰਪਿਕਸ 'ਚ ਸੀ 1972 'ਚ, ਤਾਂ ਉਹਦੇ ਉਹ ਉਹ ਉਸ ਟਾਈਮ ਦੇ ਵਿੱਚ ਬਿਟਵੀਨ 1957 1972 ਮੈਂ 167 ਟੈਸਟ ਗੇਮ ਖੇਡੀ। ਅੱਛਾ ਜੀ, ਮਤਲਬ ਦੂਸਰੀਆਂ ਕੰਟਰੀਆਂ ਦੇ ਨਾਲ, ਹਾਂਜੀ, ਤਾਂ ਉਹ ਫਿਰ ਮੇਰਾ ਰੈਕੋਰਡ ਬਣ ਗਿਆ, ਹਾਂਜੀ, ਤਾਂ ਉਹ ਵਰਲਡ ਕੱਪ ਗਿਨੀਜ਼ ਬੁੱਕ ਆਫ ਰੈਕੋਰਡ 'ਚ। ਉਹ ਵਰਲਡ ਕੋਰਟ ਤੁਹਾਡਾ ਕਿੰਨੇ ਸਾਲ ਤੱਕ ਉਹ ਕੰਟੀਨਿਊ ਮੇਰੇ ਖਿਆਲ 5-6 ਸਾਲ ਰਿਹਾ। ਅੱਛਾ, ਉਹਨੂੰ ਕਿੰਨੇ ਤੋੜਿਆ ਫਿਰ ਉਸ ਤੋਂ ਬਾਅਦ? ਉਹ ਤਾਂ ਨਾ ਆਸਟ੍ਰੇਲੀਅਨ ਸੀਗਾ, ਇੱਕ ਆਸਟ੍ਰੇਲੀਅਨ ਉਹਨੇ, ਠੀਕ ਹੈ, ਤਾਂ ਦੇਖੋ ਉਸ ਟਾਈਮ 'ਤੇ ਗੇਮਾਂ ਘੱਟ ਹੁੰਦੀਆਂ ਸੀਗੀਆਂ, ਹਾਂਜੀ, ਉਦੋਂ ਓਲੰਪਿਕਸ ਹੁੰਦੀ ਸੀ ਵਰਲਡ ਕੱਪ, ਫਿਰ ਉਹਦੇ ਬਾਅਦ ਤਾਂ ਚੈਂਪੀਅਨਸ ਟਰੋਫੀ ਆ ਗਈ, ਹੋਰ ਆ ਗਏ ਟੂਰਨਾਮੈਂਟ ਆ ਗਏ ਸਾਰੇ, ਫਿਰ ਟਰੈਵਲਿੰਗ ਵੀ ਸ਼ੁਰੂ ਹੋ ਗਈ। ਤੁਹਾਨੂੰ ਪਤਾ ਪਹਿਲਾਂ ਬਿਗਨਿੰਗ 'ਚ ਤਾਂ ਬਹੁਤ ਮੁਸ਼ਕਿਲ ਸੀ, ਅਸੀਂ ਜ਼ਿਆਦਾ ਤੋਂ ਜ਼ਿਆਦਾ ਜਾ ਸਕਦੇ ਸੀ ਇੰਡੀਆ ਪਾਕਿਸਤਾਨ, ਕਿ ਸਾਡੇ ਫੇਅਰ ਕਿੱਦਾਂ ਹੁੰਦਾ ਸੀ, ਫੇਅਰ ਦਿੰਦੇ ਸੀ ਉੱਥੇ, ਬੋਰਡਿੰਗ ਲੋਡਿੰਗ ਇੰਡੀਆ ਪਾਕਿਸਤਾਨ ਖੁਦ ਦੇ ਦਿੰਦੇ ਸੀ, ਤਾਂ ਯੂਰਪ ਜਾਣਾ ਮੁਸ਼ਕਿਲ ਸੀਗਾ, ਤਾਂ ਉਹ ਤਾਂ ਉਹਦੇ ਟਰਾਂਸਪੋਰਟ ਦਾ ਵੀ ਚਾਰਜ ਕਰਦੇ ਸੀ, ਹੋਟਲਾਂ ਦਾ ਵੀ ਮੁਸ਼ਕਿਲ ਸੀਗਾ। ਤੋ ਉਸ ਟਾਈਮ ਦੇ ਵਿੱਚ 1957 ਤੋਂ 1972 167 ਟੈਸਟ ਖੇਡੇ ਜੀ, ਕਿੰਨੀਆਂ ਵਾਸਤੇ, ਕਿਆ ਬਾਤ! ਔਰ ਇਸ ਸਿੱਖ ਕੌਮ ਦੇ ਲਈ ਇੱਕ ਮਾਣ ਵਾਲੀ ਗੱਲ ਹੈ ਕਿ ਕਿਸੇ ਸਿੱਖ ਦਾ ਨਾਮ ਜਿਹੜਾ ਵਰਲਡ ਰਿਕਾਰਡ ਦੇ ਵਿੱਚ ਰਿਹਾ ਹੋਵੇ, ਔਰ ਉਹ ਵੀ ਕੀਨੀਆ ਦੇ ਵੱਲੋਂ, ਨਾ ਕਿ ਪੰਜਾਬ ਦੇ ਵੱਲੋਂ, ਕੀਨੀਆ ਦੇ ਵੱਲੋਂ, ਇਹ ਪੰਜਾਬੀਆਂ ਲਈ ਔਰ ਪੂਰੀ ਸਿੱਖ ਕੌਮ ਦੇ ਲਈ ਮਾਣ ਦੀ ਗੱਲ ਹੈ। ਇਸ ਵਕਤ ਇਹਨਾਂ ਦੀ, ਅਵਤਾਰ ਸਿੰਘ ਸੋਹਲ ਜੀ, ਇਹਨਾਂ ਦੀ ਉਮਰ 84 ਸਾਲ ਦੇ ਕਰੀਬ ਹੈ ਔਰ ਹਾਲੇ ਵੀ ਬਿਲਕੁਲ ਫਿੱਟ ਨੇ। ਔਰ ਮੇਰਾ ਅਗਲਾ ਸਵਾਲ ਇਹਨਾਂ ਵਾਸਤੇ ਹੈ ਕਿ ਜਿਵੇਂ ਹੁਣ ਮੈਂ ਬੈਠ ਕੇ ਇਹਨਾਂ ਨਾਲ ਗੱਲਬਾਤ ਕਰ ਰਿਹਾ ਪੰਜਾਬੀ ਦੇ ਵਿੱਚ, ਇੱਥੋਂ ਦੇ ਖਾਸ ਕਰ ਹੋਰ ਸਿੱਖਾਂ ਨੂੰ ਮਿਲਿਆ, ਔਰ ਉਹਨਾਂ ਨੂੰ ਇਹ ਪੰਜਾਬੀ ਜੋ ਹੈ ਲਿਖਣੀ ਅਤੇ ਪੜ੍ਹਨੀ ਨਹੀਂ ਆਉਂਦੀ, ਬੋਲਦੇ ਬਹੁਤ ਵਧੀਆ ਹੈ, ਤਾਂ ਇਹਨਾਂ ਦੀ ਪੰਜਾਬੀ ਬਹੁਤ ਵਧੀਆ ਹੈ, ਇਹਦੇ ਪਿੱਛੇ ਵੀ ਮੈਂ ਪੁੱਛਣਾ ਚਾਹਾਂਗਾ ਕਿ ਤੁਹਾਡੀ ਕਾਮਯਾਬੀ ਪਿੱਛੇ, ਪੰਜਾਬੀ ਪਿੱਛੇ, ਜਾਂ ਫੈਮਲੀ ਦੀ ਕੀ ਸਪੋਰਟ ਰਹੀ, ਜਾਂ ਤੁਹਾਡੇ ਸਕਸੈਸ ਦੇ ਵਿੱਚ ਕਿਹਦਾ ਕਿਹਦਾ ਯੋਗਦਾਨ ਹੈ? ਹਾਂਜੀ, ਦੇਖੋ ਨਾ, ਸਾਡੇ ਜਦੋਂ ਅਸੀਂ ਸਕੂਲ ਜਾਂਦੇ ਪ੍ਰਾਇਮਰੀ ਸਕੂਲ 'ਚ, ਸਾਡੀ ਵਰਨੈਕੂਲਰ ਜਿਹੜੀ ਸੀਗੀ ਉਹ 'ਚ ਪੰਜਾਬੀ ਨਹੀਂ ਸੀ, ਉਹਦੇ ਵਿੱਚ ਨਾ ਉਰਦੂ ਹੁੰਦੀ ਸੀਗੀ, ਸੋ ਅਸੀਂ ਪੰਜਾਬੀ ਦੱਸ ਪੜ੍ਹਨਾ ਲਿਖਣਾ ਤਾਂ ਸਿੱਖੇ ਨਹੀਂ ਹੈ, ਪਰ ਸਾਡੀ ਬੈਕਗਰਾਊਂਡ ਜਿੱਦਾਂ ਸਾਡੇ ਫਾਦਰ ਸੀਗੇ, ਅਸੀਂ ਪੰਜਾਬੀ ਘਰ ਪੰਜਾਬੀ ਬੋਲਦੇ ਸੀਗੇ, ਅਸੀਂ ਬਾਹਰ ਸੀਗੇ ਸਾਡਾ ਇੰਗਲਿਸ਼ ਸੀਗਾ, ਕਿਉਂ ਬ੍ਰਿਟਿਸ਼ ਕੋਲੋਨੀ ਸੀ ਨਾ, ਸਾਰਾ ਆਫਿਸ ਦੇ ਜਿਹੜੇ ਕੰਮ ਸੀ ਸਾਰੇ ਇੰਗਲਿਸ਼ 'ਚ, ਬਾਕੀ ਘਰ ਜਿਹੜੇ ਸੀ ਪੰਜਾਬੀ 'ਚ, ਬਾਕੀ ਸਾਡੇ ਸਾਰੇ ਫਰੈਂਡ ਜਿਹੜੇ ਹਾਕੀ ਖੇਡਦੇ ਸੀ ਜਾਂ ਸਾਡਾ ਸਰਕਲ ਹਾਕੀ ਵਾਲਾ ਸੀਗਾ, ਸਾਰੇ ਪੰਜਾਬੀ ਸੀਗੇ, ਸੋ ਅਸੀਂ ਮੇਨਟੇਨ ਕੀਤੀ ਆਪਣੀ ਪੰਜਾਬੀ ਪੰਜਾਬੀ ਬੋਲੀ ਤੁਹਾਡੇ ਨਾਲ ਲਗਾਤਾਰ। ਹਾਂਜੀ, ਫਿਰ ਬਾਅਦ 'ਚ ਮੇਰੀ ਵਾਈਫ ਵੀ ਆਈ, ਫਿਰ ਉਹ ਜਦੋਂ 1969 'ਚ ਚੰਡੀਗੜ੍ਹ 'ਚ, ਉਦੋਂ ਮੈਂ ਹਾਕੀ ਦੇ ਟ੍ਰਿਪ 'ਤੇ ਸੀਗਾ, ਤਾਂ ਮੇਰੇ ਮਦਰ ਨੇ ਆਪਣੇ ਬ੍ਰਦਰ ਨੂੰ ਮੈਸੇਜ ਭੇਜਿਆ ਕਿ ਇਹਦਾ ਵਿਆਹ ਕਰੋ, ਤਾਂ ਉਹ ਮੈਨੂੰ ਪਤਾ ਨਹੀਂ ਸੀਗਾ, ਸਾਡਾ ਮੈਚ ਚੱਲ ਰਿਹਾ ਸੀਗਾ ਉੱਥੇ ਇੰਡੀਆ ਦਿੱਲੀ ਦੇ ਵਿੱਚ, ਹਾਂਜੀ, ਅਤੇ ਮੇਰੇ ਬ੍ਰਦਰ ਲੋ ਸੀ ਕਰਨਲ ਸੀਗੇ ਜਿਹੜੇ ਰਿਟਾਇਰਡ ਆਰਮੀ ਤੋਂ, ਉਹ ਮੈਨੂੰ ਦੇਖਣ ਆਏ ਸੀਗੇ, ਅਤੇ ਮੇਰੇ ਹਰਦਿਆਲ ਜਿਹੜਾ ਸਾਡਾ ਕੋਚ ਸੀਗਾ ਹਰਦਿਆਲ ਸਿੰਘ ਕੁਲਾ, ਉਹਨਾਂ ਨੂੰ ਮਿਲੇ, ਉਹ ਕਹਿੰਦੇ ਅਸੀਂ ਮੁੰਡੇ ਨੂੰ ਦੇਖਣਾ, ਤਾਂ ਮੈਨੂੰ ਪਤਾ ਨਹੀਂ, ਤਾਂ ਅਸੀਂ ਦਿੱਲੀ ਤੋਂ ਹੁਣ ਚੰਡੀਗੜ੍ਹ ਵੀ ਜਾਣਾ ਸੀ ਖੇਡਣ ਵਾਸਤੇ, ਤਾਂ ਉਹਨਾਂ ਨੇ ਮੈਨੂੰ ਦੇਖ ਲਿਆ, ਫਿਰ ਉਹਨਾਂ ਨੇ ਮੈਸੇਜ ਭੇਜ ਦਿੱਤਾ ਕਿ ਮੁੰਡਾ ਤਾਂ ਠੀਕ ਹੈ ਜੀ, ਹੈਲੋ ਹੈਲੋ, ਹੁਣ ਤੁਸੀਂ ਜਿੱਦਾਂ ਕਰਨਾ ਕਰਨ ਦੀ ਗੱਲ ਕਰੋ, ਠੀਕ ਹੈ ਜੀ। ਤਾਂ ਫਿਰ ਚੰਡੀਗੜ੍ਹ ਗਏ, ਫਿਰ ਮੁਹੰਮਦ ਜੀ ਨੂੰ ਮੈਂ ਕਿਹਾ ਸੀ ਇੱਕ ਸਾਲ ਦੇ ਦਿਓ ਮੈਨੂੰ, ਮੈਂ ਵਾਪਸ ਆ ਕੇ ਕਰ, ਨਹੀਂ,
ਉਹ ਕਹਿੰਦਾ ਹੁਣੇ ਹੀ ਕਰਨਾ, ਬਸ ਉਹ ਟੂਰ ਤੇ ਹੀ ਸ਼ਾਦੀ ਹੋ ਗਈ। ਜੀ ਸੋ ਤੁਹਾਡੇ ਪਰਿਵਾਰ ਦੀ ਕੀ ਸਪੋਰਟ ਰਹੀ, ਫੈਮਿਲੀ ਦੀ ਤੁਹਾਡੀ? ਹਾਂਜੀ ਸਕਸੈਸ ਦੇ ਵਿੱਚ ਦੇਖੋ, ਮੈਂ ਜਦੋਂ ਸਟਾਰਟਿੰਗ ਤੋਂ ਜਦੋਂ ਪ੍ਰਾਇਮਰੀ ਸਕੂਲ ਤੇ ਜਾਣ, ਐਕਚੁਅਲੀ ਜਿਹੜਾ ਬੇਸਿਕ ਸਾਡਾ ਸਟੈਂਡਰਡ ਸੀ ਨਾ ਅੰਡਰ ਬ੍ਰਿਟਿਸ਼ ਸੀ ਨਾ ਜੀ, ਉੱਥੇ ਡਿਸਿਪਲਿਨ ਬਹੁਤ ਚਾਹੀਦਾ। ਡਿਸਿਪਲਿਨ ਤੁਸੀਂ ਦੇਖਿਆ ਵੀ ਹੋਣਾ ਇੰਡੀਆ 'ਚ ਜਿੱਦਾਂ ਵੀ ਹੈ, ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਸਾਰੇ। ਅਸੀਂ ਉਹ ਮਤਲਬ ਉਹ ਸਾਈਡ ਵੱਲ ਚਲੇ ਗਏ ਜ਼ਿਆਦਾ, ਗਏ ਉੱਧਰ ਸਾਰੇ ਡਿਸਿਪਲਿਨ। ਪਰ ਸਮਟਾਈਮ ਡਿਸਿਪਲਿਨ ਮੇਰੇ ਫਾਦਰ ਜੇ ਨਾ ਹੁੰਦੇ ਸ਼ਾਇਦ ਇੱਦਾਂ ਨਾ ਹੁੰਦਾ। ਉਹਨਾਂ ਦਾ ਹੈ ਸੀ ਕਿ ਮੈਂ 5:30 ਬਹੁਤ ਵੱਡਾ ਯੋਗਦਾਨ ਹੈ, 5:30 ਵਜੇ ਬਾਹਰ ਨਿਕਲਣਾ ਘਰੋਂ, ਸਵੇਰੇ ਟ੍ਰੇਨਿੰਗ ਕਰਨੀ ਹੈ। ਉਹ ਜੇ ਉਹਨਾਂ ਨੇ 5:15 ਵਜੇ ਆ ਜਾਣਾ, ਦੇਖਣਾ ਮੈਂ ਉੱਠ ਰਿਹਾ ਕਿ ਨਹੀਂ, ਜੇ ਨਹੀਂ ਉੱਠ ਰਿਹਾ ਉਠਾ ਕੇ ਕਰਨਾ। ਤਾਂ ਮਤਲਬ ਉਹ ਫਿਰ ਹੋ ਗਿਆ ਰੈਗੂਲਰ ਹੋ ਗਿਆ ਕੰਮ ਕਿ ਮੋਰਨਿੰਗ ਟ੍ਰੇਨਿੰਗ ਕਰਨੀ ਹੈ। ਫਿਰ ਜਿੱਦਾਂ ਟੀਮਾਂ ਆਉਂਦੀਆਂ ਸੀ, ਹੁਣ ਉਹਨਾਂ ਨੂੰ ਵੀ ਦੇਖਦੇ ਸੀ। ਹੁਣ ਜੋ ਮੈਂ ਪ੍ਰਿੰਸੀਪਲ ਨੂੰ ਦੇਖਦਾ ਸੀ, ਐਡੇਟ ਦੀਆਂ ਰਿਸ਼ਤਾਂ 26 ਆਉਂਦੀ ਸਟਿਕ ਨਾਲ, ਉਹਦੀ ਹਿੱਟ ਜਦੋਂ ਵੱਜਦੀ ਸੀ ਪਤਾ ਲੱਗਦਾ। ਮੈਂ ਉਹਨਾਂ ਨਾਲ ਹਾਂਜੀ ਉਹਨਾਂ ਫਿਰ ਬੈਠ ਕੇ ਉਹਨਾਂ ਨੂੰ ਸਿੱਖਿਆ ਵੀ ਉਹਨਾਂ ਕੋਲ। ਧਰਮ ਫੁੱਲ ਬੈਕ ਸੀ, ਪ੍ਰੀਤੀ ਸੀਗੇ ਜਿਹੜੇ ਜਦੋਂ ਇੰਡੀਆ ਦੀ ਟੀਮ ਆਉਂਦੀ ਸੀ ਸਰ, ਮੇਰੇ ਪਲੇਅਰ ਸਾਰੇ ਦੋਸਤ ਸੀਗੇ, ਅਸੀਂ ਉਹਨਾਂ ਕੋਲ ਲਰਨ ਕਰਦੇ ਸੀ ਤੁਸੀਂ ਕਿੱਦਾਂ ਟ੍ਰੇਨਿੰਗ ਕਰਦੇ ਹੈ। ਫਿਰ ਮੈਂ ਜਦੋਂ 26 ਨਾਲ ਸਟਿਕ ਨਾਲ ਹਿੱਟਾਂ ਲੈਂਦੇ ਸੀਗੇ, ਮੈਂ ਟਰਾਈ ਕੀਤੀ ਤਾਂ ਮੇਰੇ ਗੁੱਟ ਦੁਖਣੇ ਸ਼ੁਰੂ ਹੋ ਜਾਂਦੇ ਸੀ ਕਿ ਉਹ ਇੰਨੀ ਹੈਵੀ ਹੈ ਇੰਨਾ। ਤਾਂ ਫਿਰ ਮੈਂ ਉਹਨੂੰ ਘੱਟ ਕਰਦਾ ਸੀ 24:23 24 ਤੀ ਖੇਡ। ਮਤਲਬ ਇਹ ਚੀਜ਼ਾਂ ਸਾਰੀਆਂ ਸਿੱਖੀਆਂ, ਹਰ ਅੱਗੇ ਲੈ ਕੇ ਗਈ, ਅੱਗੇ ਲੈ ਕੇ ਗਿਆ ਤੁਹਾਡੇ ਫਾਦਰ ਸਾਹਿਬ ਦੀ ਲਗਨ। ਹਾਂਜੀ ਫਿਰ ਇੰਟਰਸਟ ਬਿਲਡ ਹੋ ਗਿਆ। ਹੁਣ ਸਾਡਾ ਮੇਰਾ ਜਦੋਂ ਮੈਂ ਕੋਚ ਬਣ ਗਿਆ, ਨਹੀਂ ਆਪਣੇ ਕੈਪਟਨ ਬਣ ਗਿਆ, ਫਿਰ ਮੈਂ ਕਿਹਾ ਇੰਡੀਆ ਆਉਂਦੀ ਹੈ, ਪਾਕਿਸਤਾਨ ਆਉਂਦੀ ਹੈ, ਇਹਨਾਂ ਨੂੰ ਕੁੱਟਣਾ। ਮੇਰਾ ਮਤਲਬ ਕੀਨੀਆ ਵੱਲੋਂ ਅਸੀਂ ਇਹਨਾਂ ਨੂੰ ਹਰਾਉਣਾ, ਇਹ ਸਾਨੂੰ ਹੁਣ ਕੁੱਟਦੇ ਰਹੇ ਬਹੁਤ, ਹੁਣ ਸਾਡੀ ਵੀ ਟਰਨ ਹੈ ਇਹਨਾਂ ਨੂੰ, ਅਸੀਂ ਕੁੱਟੀਏ। ਅਸੀਂ ਕੀਤਾ ਇੱਦਾਂ ਫਿਰ। ਅੱਛਾ ਉਹ ਫਿਰ ਕਿਸੇ ਫਿਰ ਸਾਡੀ ਮਦਰ ਵਗੈਰਾ ਉਹ ਡਾਇਟ ਦਾ, ਖਾਣ ਪੀਣ ਦਾ, ਦੁੱਧ ਦਾ, ਸਭ ਕੁਛ, ਮਤਲਬ ਇੱਦਾਂ ਖਾਣ ਪੀਣ ਦਾ, ਟ੍ਰੇਨਿੰਗ ਦਾ, ਡਿਸਿਪਲਿਨ, ਕੋਈ ਮਤਲਬ ਉਦੋਂ ਕੋਈ ਇੱਦਾਂ ਦੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ, ਨਾ ਉੱਥੇ TV ਹੁੰਦੇ ਸੀ। ਜਿਵੇਂ ਤੁਸੀਂ ਹੁਣ ਬਹੁਤ ਸਾਰੇ ਇੰਟਰਨੈਸ਼ਨਲ ਮੈਚ ਖੇਡੇ ਆ ਪੂਰੇ ਵਰਲਡ ਦੇ ਵਿੱਚ, ਓਲੰਪਿਕ ਖੇਡਿਆ, ਵਰਲਡ ਕੱਪ ਵੀ, ਅਤੇ ਤੁਹਾਡੇ ਵਾਈਫ ਜਿੱਦਾਂ ਤੁਹਾਡੇ ਤੋਂ ਦੂਰ ਰਹਿੰਦੇ ਸੀ, ਅਤੇ ਕਦੇ ਨਾਰਾਜ਼ ਨਹੀਂ ਹੋਏ ਕਦੇ? ਨਹੀਂ, ਉਹ ਐਕਚੁਅਲੀ ਸਾਰੇ ਜਾਣੇ ਘਰ ਦੇ ਪੇਰੈਂਟਸ ਵਗੈਰਾ ਸਾਰਿਆਂ ਨੇ ਮੈਨੂੰ ਸਪੋਰਟ ਦਿੱਤੀ ਹੈ, ਪੂਰੀ ਸਪੋਰਟ ਦਿੱਤੀ ਹੈ। ਤਾਂ ਉਹਨਾਂ ਦਾ ਵੀ ਬਹੁਤ ਵੱਡਾ ਬਹੁਤ ਹਾਂਜੀ ਦੇਖੋ ਨਾ, ਸਾਡੇ ਸਾਲ ਦੇ ਵਿੱਚ 4 ਮਹੀਨੇ 5 ਮਹੀਨੇ ਬਾਹਰ ਰਹਿਣਾ, ਜਦੋਂ ਸੀਜ਼ਨ ਹੁੰਦਾ ਸੀ ਹੋਕੀ ਦਾ, ਫਿਰ ਇਕੱਲੇ ਰਹਿਣਾ ਮੁਸ਼ਕਿਲ ਹੋ ਜਾਂਦਾ ਸੀ। ਚਲੋ ਉਹਦੇ ਨਾਲ ਕਮਿਊਨੀਕੇਸ਼ਨ ਨਹੀਂ, ਹੁਣ ਤਾਂ ਵੀਡੀਓ ਕਾਲ ਕਰ ਲਓ, ਐਹ ਕਰ ਲਓ, ਉਦੋਂ ਤਾਂ ਕੁਛ ਹੁੰਦਾ ਨਹੀਂ ਸੀਗਾ, ਉਦੋਂ ਜੋ ਟੈਲਕਸ ਉਦੋਂ ਟੈਲਕਸ ਚੱਲਦੀਆਂ ਹੁੰਦੀਆਂ ਸੀਗੀਆਂ। ਤਾਂ ਮਤਲਬ ਫੈਮਿਲੀ ਦੇ ਬੈਕਗਰਾਊਂਡ ਦੇ ਨਾਲ ਵੀ ਉਹਨਾਂ ਦੀ ਸਪੋਰਟ ਦੇ ਨਾਲ ਬੜਾ ਫਰਕ ਪਿਆ। ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਲਾਈਫ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੇ ਵਾਈਫ ਦਾ ਹੀ ਬਹੁਤ ਵੱਡਾ ਹੱਥ ਹੈ। ਔਰ ਜਦੋਂ ਵੀ ਇਹ ਬਾਹਰ ਰਹਿੰਦੇ ਕਿਤੇ ਰਹੇ, ਜਦੋਂ ਇਕੱਲੇ ਰਹਿੰਦੇ ਵਾਈਫ ਇਹਨਾਂ ਦੇ ਰਹਿੰਦੇ ਰਹੇ ਆ, ਅਤੇ ਉਹ ਉਹਨਾਂ ਨੇ ਗੁਰੂ ਸਾਹਿਬ ਦੇ ਉੱਪਰ ਭਰੋਸਾ ਰੱਖਿਆ, ਬਾਣੀ ਪੜ੍ਹਦੇ ਰਹੇ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਇਹਨਾਂ ਦੇ ਘਰ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਔਰ ਇਹਨਾਂ ਦੀ ਵਾਈਫ ਰੈਗੂਲਰ ਬਾਣੀ ਪੜ੍ਹਦੇ ਨੇ। ਔਰ ਇਹਨਾਂ ਨੂੰ ਵੀ ਕਿਉਂਕਿ ਇੱਧਰਲੇ ਪਾਸੇ ਲਾਉਣ ਦੇ ਵਿੱਚ ਇਹਨਾਂ ਦੀ ਵਾਈਫ ਦਾ ਬਹੁਤ ਵੱਡਾ ਹੱਥ ਹੈ। ਅੱਛਾ ਮੈਂ ਪੁੱਛਣਾ ਚਾਹਾਂਗਾ, ਤੁਹਾਡਾ ਹੋਕੀ ਦੇ ਵਿੱਚ ਪਲੇਇੰਗ ਤੋਂ ਇਲਾਵਾ, ਜਾਂ ਤੁਸੀਂ ਕੋਚਿੰਗ ਕੀਤੀ ਹੈ, ਜਾਂ ਇਸ ਤੋਂ ਇਲਾਵਾ ਤੁਹਾਡੀ ਹੋਰ ਕੰਟਰੀਬਿਊਸ਼ਨ ਕੀ ਰਹੀ ਹੈ ਹੋਕੀ ਦੇ ਲਈ? ਹਾਂਜੀ ਜਦੋਂ ਜਦੋਂ ਮੈਂ ਇੰਟਰਨੈਸ਼ਨਲ ਹੋਕੀ ਫੈਡਰੇਸ਼ਨ 'ਚ ਆਇਆ, ਫਿਰ ਉਹਨਾਂ ਦੇ ਮੈਂ ਸੈਮੀਨਾਰ ਕੰਡਕਟ ਕੀਤੇ ਜੀ ਅਫਰੀਕਾ ਦੇ ਵਿੱਚ, ਨਾਈਜੀਰੀਆ, ਆਪਣੇ ਗਾਨਾ, ਆਪਣੇ ਜ਼ਾਂਜ਼ੀਬਾਰ, ਕਾਫੀ ਜਗ੍ਹਾ 'ਤੇ, ਸ਼੍ਰੀਲੰਕਾ, ਅਰਜਨਟੀਨਾ, ਓਮਾਨ, ਮੈਂ ਉਹਨਾਂ ਦੇ ਜਿਹੜੇ ਸੈਮੀਨਾਰ ਹੁੰਦੇ ਸੀ ਉਹ ਜਿੱਥੇ ਜਿਹੜਾ ਅਵੇਲੇਬਲ ਹੁੰਦਾ ਸੀ ਕੋਚ, ਮੈਂ FIH ਕੋਚ ਵੀ ਰਿਹਾ, ਮਤਲਬ ਇੰਟਰਨੈਸ਼ਨਲ ਹੋਕੀ ਫੈਡਰੇਸ਼ਨ ਦਾ ਕੋਚ, ਤਾਂ ਉਹਨਾਂ ਦੇ ਸੈਮੀਨਾਰ ਕੰਡਕਟ ਕਰਦੇ। ਫਿਰ ਮੈਨੂੰ ਉਹਨਾਂ ਨੇ ਆਲਸੋ ਜਿਹੜੇ ਆਪਣੇ ਟੂਰਨਾਮੈਂਟ ਹੁੰਦੇ ਆ ਨਾ, ਉਹਨਾਂ ਨੂੰ ਰਨ ਕਰਨ ਵਾਸਤੇ ਇੰਟਰਨੈਸ਼ਨਲ ਹੋਕੀ ਫੈਡਰੇਸ਼ਨ ਦਾ ਡੈਲੀਗੇਸ਼ਨ ਹੁੰਦਾ ਇੱਕ, ਉਹਦੀ ਜਗ੍ਹਾ 'ਤੇ ਮੈਂ ਕਾਫੀ ਦਫਾ ਜੱਜ ਰਿਹਾ, ਕਾਫੀ ਦਫਾ ਮੇਨ ਟੈਕਨੀਕਲ ਡੈਲੀਗੇਟ ਰਿਹਾ, ਕਾਫੀ ਟੂਰਨਾਮੈਂਟ ਦੇ ਐਮਸਟਰਡੈਮ, ਪਰਥ, ਕਈ ਜਗ੍ਹਾ 'ਤੇ ਓਵਰਸੀਜ਼ ਜਿਹੜੇ ਹੋਏ ਆ ਉਹਨਾਂ ਦੇ ਵਿੱਚ ਕਾਫੀ। ਸੋ ਮੈਂ ਐਕਚੁਅਲੀ ਉੱਥੇ ਅਬਾਊਟ 18-20 ਸਾਲ ਰਿਹਾ FIH। ਅੱਛਾ ਮੈਂ ਅਗਲਾ ਸਵਾਲ ਮੇਰਾ ਕਿ ਜਿਵੇਂ ਹਰ ਕੋਈ ਕੋਈ ਪਲੇਅਰ ਆ ਜਾਂ ਕੋਈ ਕੋਈ ਵੱਡੀ ਸ਼ਖਸੀਅਤ ਹੁੰਦੀ ਹੈ, ਬਹੁਤ ਸਾਰੇ ਸੈਲੀਬ੍ਰਿਟੀ ਹੁੰਦੇ ਆ, ਅਤੇ ਮੈਂ ਤੁਹਾਡੀ ਇੱਕ ਫੋਟੋ ਵੀ ਦੇਖੀ ਧਰਮਿੰਦਰ ਦੇ ਨਾਲ,
ਜਾਂ ਤੁਹਾਡੀ ਸਾਂਝ ਕਿਹੜੀ ਕਿਹੜੀ ਸੈਲੀਬ੍ਰਿਟੀਜ਼ ਜਾਂ ਹੋਰ ਵੱਡੀਆਂ ਸ਼ਖਸੀਅਤਾਂ ਦੇ ਨਾਲ ਰਹੀ ਆ, ਕੋਈ ਆਪਣੀਆਂ ਯਾਦਾਂ ਜਿਹੜੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਸਾਂਝੀਆਂ ਕਰੋ। ਹਾਂਜੀ ਦੇਖੋ, ਦਵਿੰਦਰ ਭਾਅ ਜੀ ਤਾਂ ਕਾਫੀ ਮੇਰੇ ਦੋਸਤ ਹੈ, ਕਲੋਜ਼, ਅੱਛਾ ਕਿ ਉਹ ਜੀ, ਜਦੋਂ ਅਸੀਂ ਉਹਨਾਂ ਨੂੰ ਦੇਖਦੇ ਹੁੰਦੇ ਸੀ, ਸਾਡਾ ਦਿਲ ਕਰਦਾ ਹੁੰਦਾ ਸੀ ਕਿ ਉਹਨਾਂ ਨੂੰ ਮਿਲੀਏ, ਕਿ ਮਿਲੀਏ। ਸਾਡੇ ਹੀਰੋ ਸੀਗੇ। ਫਿਰ ਉਹਨਾਂ ਨੇ ਜਦੋਂ 1971 ਦੇ ਵਿੱਚ ਅਸੀਂ ਬੰਬੇ ਟੀਮ ਲੈ ਕੇ ਗਏ, ਸਿਕਸ਼ਨ ਦੀ ਟੀਮ ਲੈ ਕੇ ਗਏ, ਅੱਛਾ ਅਸੀਂ ਜੀ, ਬੰਬੇ ਗੋਲਡ ਕੱਪ ਖੇਡਿਆ, ਫਿਰ ਬ੍ਰਿਟਨ ਕੱਪ ਕਲਕੱਤੇ 'ਚ, ਤਾਂ ਬੰਬੇ ਨਾ ਮੁੰਡੇ ਕਹਿੰਦੇ ਸਾਰੇ ਭਾਅ ਜੀ ਨੂੰ ਮਿਲਣਾ, ਤਾਂ ਅਸੀਂ ਫਿਰ ਭਾਅ ਜੀ ਨੂੰ ਮਿਲਣ ਗਏ। ਅੱਛਾ ਜੀ, ਬੋਬੀ ਸੀ, ਸਨੀ ਸੀ ਉੱਥੇ, ਉਹ ਤਾਂ ਛੋਟੇ ਹੁੰਦੇ ਸੀ ਉਹ। ਛੋਟੇ ਹੁੰਦੇ, ਫਿਰ ਸਾਰੀ ਟੀਮ ਗਈ, ਸਾਡੀ ਟੀਮ ਨੇ ਉਹਨਾਂ ਨੇ ਚਾਹ ਪਲਾਈ, ਲੁੱਕ ਆਫਟਰ ਕੀਤਾ। ਫਿਰ ਮੈਨੂੰ ਕਹਿੰਦੇ ਤੂੰ ਤਾਰੀ ਵਾਪਸ ਹਾਲੇ ਰਹਿ, ਟੀਮ ਨੂੰ ਜਾਣ ਦੇ, ਅਤੇ ਅੱਛਾ ਮੈਂ ਜੀ, ਤੁਹਾਨੂੰ ਬਾਅਦ 'ਚ ਸੱਦਾਂਗਾ, ਵੀ ਅੱਛਾ ਜੀ, ਸਾਡਾ ਮੈਚ ਸੀ ਨੈਕਸਟ ਡੇ। ਹਾਂ ਜੀ, ਤਾਂ ਮੇਰਾ ਕੋਚ ਕਹਿੰਦਾ ਕਿ ਲੈ ਗਿਆ ਮੈਨੂੰ, ਅੱਛਾ ਜੀ, ਕਹਿੰਦਾ ਅੱਜ ਫੰਕਸ਼ਨ ਹੈਗੀ, ਤੁਹਾਨੂੰ ਮੈਂ ਲੈ ਕੇ ਜਾਂਦਾ, ਸਾਰਿਆਂ ਨੂੰ ਮਿਲਾਉਂਦਾ। ਠੀਕ ਹੈ ਤਾਂ ਮੈਂ ਜੀ, ਕਿਹਾ ਨਹੀਂ, ਮੁਸ਼ਕਿਲ ਹੋਏਗਾ, ਕੱਲ੍ਹ ਮੈਚ ਹੈਗਾ। ਫਿਰ ਕਹਿੰਦੇ ਓਕੇ, ਫਿਰ ਉਹਨੇ ਡਰਾਈਵਰ ਨੂੰ ਕਿਹਾ ਕਿ ਉਹਨੂੰ ਛੱਡ ਕੇ ਆਓ ਹੋਟਲ, ਅੱਛਾ ਜੀ, ਅਤੇ ਫਿਰ ਉਹਦੇ ਬਾਅਦ ਉਹਨਾਂ ਦੇ ਬ੍ਰਦਰ ਇੱਥੇ ਆਏ ਅੱਛਾ, ਤੁਹਾਨੂੰ ਮਿਲਣ ਵਾਸਤੇ, ਆਪਣੇ ਜੀਤ, ਅੱਛਾ ਜੀ, ਉਹਨਾਂ ਨੇ ਇੱਕ ਕੋਈ ਮੂਵੀ ਸ਼ੂਟ ਕੀਤੀ ਸੀ ਇੱਥੇ ਅੱਛਾ ਜੀ, ਐਂਬੂਸਲੀ ਨੈਸ਼ਨਲ ਪਾਰਕ 'ਚ, ਠੀਕ, ਉਹਨਾਂ ਆਪਣਾ ਆਪਣੇ ਸੰਧੂ ਆਇਆ ਸੀਗਾ ਐਂਡ ਪ੍ਰੀਤੀ ਸਪਰੂ ਆਈ ਸੀ, ਅੱਛਾ ਜੀ, ਤਾਂ ਜਦੋਂ ਅਜੀਤ ਭਾਅ ਜੀ ਸੀ ਨਾ ਉਹਨਾਂ ਦੇ ਵੱਡੇ, ਛੋਟੇ ਬ੍ਰਦਰ ਕੇ ਵੱਡੇ, ਤਾਂ ਉਹ ਆਏ ਸੀਗੇ, ਅੱਛਾ ਤਾਂ ਜੀ, ਉਹਨਾਂ ਦਾ ਸਾਡੇ ਨਾਲ ਕੰਟੈਕਟ ਹੋਇਆ। ਫਿਰ ਉਹ ਕਾਫੀ ਫਰੈਂਡਲੀ ਹੋਏ, ਸਾਗ ਸੂਗ, ਰੋਟੀਆਂ ਖਾਣੀਆਂ, ਅੱਛਾ, ਠੀਕ ਹੈ ਜੀ, ਤਾਂ ਕਾਫੀ ਫਰੈਂਡ ਬਣ ਗਏ। ਫਿਰ ਸਾਡੀ ਸੈਕਿੰਡ ਟਾਈਮ ਟੀਮ ਜਦੋਂ ਗਈ 75 ਦੇ ਵਿੱਚ, ਤਾਂ ਮੈਂ ਕਿਹਾ ਸੀ ਅਜੀਤ ਭਾਅ ਜੀ ਨੂੰ ਤਾਂ ਦਵਿੰਦਰ ਭਾਅ ਜੀ ਨੂੰ ਮਿਲਣਾ, ਉਹ ਕਹਿੰਦੇ ਨਹੀਂ ਤੁਸੀਂ ਇਕੱਲੇ ਨਹੀਂ ਮਿਲੇ, ਸਾਰੀ ਟੀਮ ਨੂੰ ਲੈ ਸਾਰੀ ਕੇ ਆ। ਟੀਮ ਨੂੰ ਮਿਲਾਇਆ, ਕਿਆ ਬਾਤ, ਸਾਰੀ ਟੀਮ ਨੂੰ ਉਹਨਾਂ ਨੇ ਹਰਾਈਜ਼ਨ ਹੋਟਲ ਦੇ ਵਿੱਚ ਅੱਛਾ ਜੀ, ਸਾਨੂੰ ਡਿਨਰ ਕੀਤਾ, ਅੱਛਾ ਫਿਰ ਜੀ, ਗਾਣਾ ਦਾ ਪ੍ਰੋਗਰਾਮ ਰੱਖਿਆ, ਅਸੀਂ ਕਾਫੀ ਕਾਫੀ 4-5 ਘੰਟੇ ਉਹਨਾਂ ਦੇ ਨਾਲ ਉਹਨਾਂ ਨੇ ਰਹੇ, ਬਿਤਾਏ, ਤਾਂ ਉਹਦੀਆਂ ਫੋਟੋਆਂ ਹੈਗੀਆਂ ਬਹੁਤ, ਠੀਕ ਤਾਂ ਹੈ, ਸਾਡੇ ਦੋਸਤ ਹੈ। ਲੰਬੀ ਗੱਲਬਾਤ ਹਾਂਜੀ, ਹੁੰਦੀ ਤੁਹਾਡੀ ਨਾਲ, ਕਦੀ ਹੁੰਦੀ ਹੈ, ਤਾਂ ਫਿਰ ਉਹਦੇ ਬਾਅਦ ਫਿਰ ਅਸੀਂ ਪਟਿਆਲਾ ਸ਼ੂਟਿੰਗ ਕਰ ਰਹੇ ਸੀਗੇ, ਅੱਛਾ ਜੀ, ਉਹ ਜਮਲਾ ਜੱਟ ਜਿਹੜੀ ਫਿਲਮ ਹੈ, ਹਾਂ ਖੁਸ਼ ਆ ਗਏ, ਦਿਖਾਈ ਸੀ, ਹਾਂਜੀ, ਹਾਂਜੀ, ਤਾਂ ਉਹ ਫਿਰ ਭਾਅ ਜੀ ਨੂੰ ਮਿਲ ਕੇ ਆ ਸੀਗੇ, ਠੀਕ ਹੈ, ਮਤਲਬ ਫਿਰ ਤੁਹਾਨੂੰ ਪਤਾ ਉਹ ਵੀ ਬਿਜ਼ੀ ਹੈ, ਫਿਰ ਅਸੀਂ ਮੁਸ਼ਕਿਲ ਹੋ ਇਸ ਜਾਂਦਾ। ਤੋਂ ਇਲਾਵਾ ਤੁਹਾਡੇ ਹੋਰ ਕਿਹੜੇ ਕਿਹੜੇ ਮੇਨ ਮੁੱਖ ਹੋਰ ਵੱਡੀਆਂ ਦੇਖੋ, ਸ਼ਖਸੀਅਤਾਂ ਇੱਕ 1964 'ਚ ਰੀਟਾ ਫਰੀਆ ਹੁੰਦੀ ਸੀ ਕੁੜੀ, ਅੱਛਾ ਜੀ, ਜਿਹੜੀ ਮਿਸ ਯੂਨੀਵਰਸ ਮਿਸ ਬਣੀ, ਯੂਨੀਵਰਸਿਟੀ, ਉਹ 64 'ਚ ਜਦੋਂ ਅਸੀਂ ਖੇਡਣ ਗਏ ਇੰਡੀਆ, ਸਾਡੇ 7 ਟੈਸਟ ਗਏ ਸੀ, ਪਹਿਲਾਂ ਬੰਬੇ ਦੇ ਵਿੱਚ ਸੀ, ਅੱਛਾ ਜੀ, ਉਹ ਫੈਨ ਬਣ ਗਏ, ਫੈਨ ਬਣ ਗਏ, ਤਾਂ ਫਿਰ ਕੋਰਸਪੋਂਡੈਂਸ ਸਟਾਰਟ ਹੋਈ, ਇੱਦਾਂ ਸਾਰਾ ਕੁਝ ਮਿਲਦੇ ਰਹੇ, ਜਿੱਥੇ ਮੈਚ ਹੁੰਦੇ ਸੀ ਟੈਲੀਫੋਨ, ਤਾਂ ਉਹ ਫਿਰ ਜਦੋਂ ਇੱਥੇ ਆਏ 69 64 'ਚ, 64 'ਚ ਅਸੀਂ ਗਏ, 69 'ਚ ਮਿਸ ਯੂਨੀਵਰਸ ਬਣ ਗਏ, ਅੱਛਾ ਜੀ, ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਸਾਡਾ ਫੈਨ ਮਿਸ ਤੁਹਾਡੇ ਫੈਨ ਯੂਨੀਵਰਸ, ਹੋਏ, ਹਾਂਜੀ। ਫਿਰ ਉਹ ਇੱਥੇ ਆਏ ਤਾਂ ਉਹਨੇ ਫਿਰ ਕਾਲ ਕੀਤਾ ਮੈਨੂੰ ਕਿ ਤੁਸੀਂ ਆ ਰਹੇ ਹੋ ਫੰਕਸ਼ਨ 'ਤੇ ਕਿ ਕਿੱਦਾਂ, ਤਾਂ ਮੈਂ ਕਿਹਾ ਆਫਕੋਰਸ, ਫਿਰ ਮੈਂ ਗਿਆ, ਫਿਰ ਡਾਂਸ ਡੂੰਸ ਕੀਤਾ, ਸੋ ਇੱਦਾਂ ਦੇ ਕਾਫੀ ਮਿਲਦੇ ਰਹੇ ਲਾਈਫ ਦੇ ਵਿੱਚ। ਵੀ ਇੱਦਾਂ ਦੀਆਂ ਵੱਡੀਆਂ ਸ਼ਖਸੀਅਤਾਂ ਤੁਹਾਡੀਆਂ, ਬੜੀ ਵੱਡੀ ਪ੍ਰਾਪਤੀ ਹੈ ਕਿ ਐਡੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਹਨਾਂ ਦੀਆਂ ਫੈਮਿਲੀਆਂ ਨੇ, ਇਹਨਾਂ ਦੀ ਮਿਹਨਤ ਅਤੇ ਮੁਸ਼ੱਕਤ ਦੇ ਕਰਕੇ ਬਹੁਤ ਸਾਰੇ ਇਹਨਾਂ ਨੂੰ ਸਨਮਾਨ ਮਿਲੇ ਆ, ਨੈਸ਼ਨਲ ਇੰਟਰਨੈਸ਼ਨਲ, ਅਤੇ ਉਹਨਾਂ ਬਾਰੇ ਮੈਂ ਪੁੱਛਣਾ ਚਾਹਾਂਗਾ ਕਿ ਹੁਣ ਤੱਕ ਤੁਹਾਨੂੰ ਜਿਹੜੀ ਤੁਹਾਡੀਆਂ ਅਚੀਵਮੈਂਟਸ ਰਹੀਆਂ ਨੇ, ਤੁਹਾਡੀਆਂ ਉਪਲਬਧੀਆਂ ਰਹੀਆਂ ਨੇ, ਉਹਨਾਂ ਬਾਰੇ ਆਪਣੀ ਵਿਚਾਰ ਜਿਹੜੇ ਜਾਣਕਾਰੀ ਸਾਂਝੀ ਕਰੋ। ਹਾਂਜੀ, ਕਾਫੀ ਅਵਾਰਡ ਮਿਲੇ ਆ ਸਰ, ਮਤਲਬ ਸਾਡੇ ਇੱਥੇ ਲੋਕਲ ਜਿਹੜੇ ਸੀਗੇ ਸਿੱਖ ਸੁਪਰੀਮ ਕੌਂਸਲ ਤੋਂ, ਹਾਂਜੀ, ਫਿਰ ਸਾਡੇ ਕੀਨੀਆ ਹਾਕੀ ਯੂਨੀਅਨ ਤੋਂ, ਫਿਰ ਸਾਡੇ ਓਲੰਪਿਕ ਐਸੋਸੀਏਸ਼ਨ ਕੋਲੋਂ, ਜੀ, ਫਿਰ ਸਾਡੀ ਗਵਰਨਮੈਂਟ ਦੇ ਕੋਲੋਂ, ਪ੍ਰੈਜੀਡੈਂਟ ਕੋਲੋਂ, ਉਹਨਾਂ ਦੇ ਈਅਰਲੀ ਦਿੰਦੇ ਆ। ਸਭ ਤੋਂ ਹੋਰ ਪਹਿਲਾ ਅਵਾਰਡ ਯਾਦ ਹੈ ਤੁਹਾਨੂੰ, ਜਿਹੜਾ ਤੁਹਾਨੂੰ ਬਹੁਤ ਖੁਸ਼ੀ ਹੋਈ ਸੀ ਪਹਿਲਾ ਅਵਾਰਡ ਜਦੋਂ ਤੁਹਾਨੂੰ ਮਿਲਿਆ ਤੁਹਾਡੀ ਜ਼ਿੰਦਗੀ ਦਾ, ਵਧੀਆ ਕਰਕੇ ਮੈਨੂੰ ਵੱਡਾ ਇੱਕ ਅਵਾਰਡ, ਸਾਡਾ ਅਵਾਰਡ ਮਿਲਿਆ ਸੀ ਜਿਹੜਾ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਤੋਂ, ਜੀ, ਉਹ ਸਰਵਿਸਿਜ਼ ਰੈਂਡਿਡ ਟੂ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ, ਜੀ ਉਹ ਅਵਾਰਡ ਜਿਹੜਾ ਮੈਨੂੰ ਮਿਲਿਆ ਸੀ, ਪ੍ਰੈਜੀਡੈਂਟ ਆਪਣਾ ਕਲਜ਼ਾਡੋ ਸੀ ਜੀ, ਸਪੇਨ ਦੇ, ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਦਾ, ਤਾਂ ਉਹ ਕਾਫੀ ਵੱਡਾ ਅਵਾਰਡ ਵੱਡਾ ਸੀਗਾ, ਬਹੁਤ ਯਾਦ ਹੈ, ਸੋ ਫਿਰ ਉਹਦੇ ਨਾਲ ਉਹ ਅਵਾਰਡ ਮਿਲਣਾ ਓਲੰਪਿਕ ਐਸੋਸੀਏਸ਼ਨ ਵੱਲੋਂ, ਫਿਰ ਸਾਡੇ ਨਾਮ ਜਿਹੜੇ ਜਿਹੜੇ ਓਲੰਪਿਕਸ ਖੇਡੇ ਆ ਅੱਛਾ ਜੀ, ਉਹਨਾਂ ਦੇ ਨਾਮ OLY ਆਉਂਦਾ, ਅੱਛਾ ਜੀ, OLY ਹਾਂ, ਮੈਨੂੰ ਲੱਗਦਾ ਇਹ ਜਿਹੜਾ ਇਹ ਹੈਗਾ ਸਾਡਾ ਪ੍ਰੈਜੀਡੈਂਟ ਕੀਨੀਆ ਦਾ, ਅੱਛਾ ਜੀ, ਇਹ ਕੀਨੀਆ ਦੇ ਰਾਸ਼ਟਰਪਤੀ ਦੇ ਵੱਲੋਂ ਇਹਨਾਂ ਨੂੰ ਇਹ ਸਨਮਾਨ ਮਿਲਿਆ, ਅਤੇ ਇਹ ਸਰਟੀਫਿਕੇਟ ਹੈ, ਅਤੇ ਇਸ ਤੋਂ ਇਲਾਵਾ ਇਹ ਸਨਮਾਨ OGW, OGW, ਹਾਂਜੀ, ਹਾਂਜੀ, ਇਹ ਆਰਡਰ ਸਨਮਾਨ, ਆਫ ਓਲੰਪਿਕ
ਆਰਡਰ ਆਫ ਗ੍ਰੈਂਡ ਵਾਰੀਅਰ, ਆਰਡਰ ਆਫ ਗ੍ਰੈਂਡ ਵਾਰੀਅਰ, ਇਹ ਇਹਨਾਂ ਨੂੰ ਸਨਮਾਨ ਜਿਹੜਾ ਮਿਲਿਆ ਅਤੇ ਬੜੀ ਸਿੱਖਾਂ ਵਾਸਤੇ ਮਾਣ ਵਾਲੀ ਗੱਲ ਹੈ, ਪੰਜਾਬੀਆਂ ਵਾਸਤੇ, ਜਿਹੜਾ ਇੰਡੀਆ ਦੇ ਰਾਸ਼ਟਰਪਤੀ ਦੇ ਵੱਲੋਂ ਇਹਨਾਂ ਨੂੰ ਐਡਾ ਵੱਡਾ ਸਨਮਾਨ ਜਿਹੜਾ ਹਾਸਲ ਹੋਇਆ। ਹੋਰ ਇਸ ਤੋਂ ਇਲਾਵਾ ਔਰ ਕਿਹੜੇ ਕਿਹੜੇ? ਉਸ ਤੋਂ ਪਹਿਲਾਂ ਸਾਡੇ ਦੂਸਰੇ ਪ੍ਰੈਜ਼ੀਡੈਂਟ ਸੀ ਓਨਰੇਬਲ ਕੇ ਬਾਕੀ, ਤਾਂ ਉਹਨਾਂ ਨੇ ਵੀ ਉਹ ਤੋਂ ਵੀ ਮਿਲਿਆ ਸੀ। ਤਾਂ ਇਹ ਸਾਰਿਆਂ ਨਾਲੋਂ ਵੱਡਾ ਅਵਾਰਡ ਜਿਹੜਾ ਮਤਲਬ ਹੁੰਦਾ ਹੈ ਸਪੋਰਟਸ ਦੇ ਵਿੱਚ, ਹਾਂਜੀ, ਜਾਂ ਵੱਡੇ ਜਿਹੜੇ ਕੰਮ ਹੈ, ਆਰਡਰ ਆਫ ਗ੍ਰੈਂਡ ਵਾਰੀਅਰ, ਆਰਡਰ ਆਫ ਗ੍ਰੈਂਡ ਵਾਰੀਅਰ, ਤਾਂ ਬਹੁਤ ਵੱਡਾ, ਕੀਨੀਆ ਦਾ ਬਹੁਤ ਵੱਡਾ ਅਵਾਰਡ ਹੈ। ਤੋ ਇਸ ਪੂਰੇ ਕੀਨੀਆ ਵਾਸਤੇ ਔਰ ਸਿੱਖਾਂ ਵਾਸਤੇ, ਪੰਜਾਬੀਆਂ ਵਾਸਤੇ ਪ੍ਰਾਊਡ ਵਾਲੀ ਗੱਲ ਹੈ। ਅਤੇ ਇਸ ਤੋਂ ਇਲਾਵਾ ਤੁਹਾਡੇ ਵਾਸਤੇ ਇੱਥੇ ਹਾਲ ਆਫ ਫੇਮ ਵੀ ਮੈਨੂੰ ਸੁਣਿਆ ਹਾਂਜੀ ਕਿ ਬਣਿਆ ਹੋਇਆ ਹੁਣ, ਉਹਦੇ ਹਾਂਜੀ ਉਹ ਮੈਂ ਤੁਹਾਨੂੰ ਦੱਸਦਾ, ਸਾਡਾ ਅਸੀਂ ਉਹਦੀ ਹਿਸਟਰੀ ਕਲੱਬ ਦੀ ਕਰਨੀ ਸੀ। ਅੱਛਾ ਜੀ, ਤਾਂ ਜਦੋਂ ਦੀ ਕਲੱਬ ਬਣੀ ਹੈ ਹਾਂਜੀ, ਤਾਂ 1920 ਤੇ ਉਹ ਮੇਰੇ ਖਿਆਲ 'ਚ, ਤਾਂ ਕੋਈ ਹਿਸਟਰੀ ਨਹੀਂ ਸੀ ਹੈ। ਅੱਛਾ ਜੀ, ਜਿਹੜੀ ਹਿਸਟਰੀ ਸੀ ਉਹ ਚੱਲ ਜਾਂਦੀ ਸੀ, ਕੋਈ ਫੋਟੋਆਂ ਲੱਗੀਆਂ ਸੀ ਲਾ ਕੇ ਲੈ ਜਾਂਦੇ ਕੋਈ। ਫਿਰ ਸਾਡੇ ਦਿਲਜਿੰਦਰ ਜੋ ਸ਼ੇਰ ਲੜਕੇ ਮੁਦਰ, ਉਹ ਮੇਰੇ ਘਰ ਆਏ ਇੱਕ ਦਿਨ। ਫਿਰ ਉਹ ਜਦੋਂ ਉਹਨਾਂ ਦੇ ਮਾਇੰਡ 'ਚ ਸੀ ਕਿ ਅਸੀਂ ਸਾਰਾ ਕੁਝ ਡਿਸਪਲੇ ਕਰੀਏ ਕਲੱਬ ਦੇ ਵਿੱਚ ਰਾਈਟ ਫਰੋਮ ਦਾ ਬਿਗਨਿੰਗ, ਤਾਂ ਉਹ ਫਿਰ ਮੇਰੇ ਘਰ 10 ਦਿਨ ਰਹੇ। ਅੱਛਾ ਜੀ, ਉਹ ਮੇਰੀਆਂ ਫਾਈਲਾਂ ਫੁੱਲਾਂ ਸਰਟੀਫਿਕੇਟ ਸਾਰਾ ਕੁਝ ਜੋ ਕੁਛ ਹੈ ਸਾਰਾ ਕੁਛ ਲੈ ਗਏ, ਤਾਂ ਲੈ ਕੇ ਉਹਨਾਂ ਨੇ ਫਿਰ ਉਹ ਆਪਣੇ ਵੋਲ ਤੇ ਹਾਕੀ ਦੀ, ਕ੍ਰਿਕਟ, ਜਿੰਨੀਆਂ ਸਪੋਰਟਸ ਸਾਡੀਆਂ ਹੋਈਆਂ ਉਹਨਾਂ ਦੀ ਸਾਰੀ ਡਿਸਪਲੇ ਕੀਤੀ। ਹਾਕੀ ਜਿਹੜੀ ਦੇਖ ਰਹੇ ਹਾਂ ਆਪਾਂ, ਇਹ ਹਾਲ ਆਫ ਫੇਮ, ਇਹਦਾ ਕੀ ਹਿਸਟਰੀ ਆ ਜਾਂ ਇਹਦੀ? ਹਾਂਜੀ, ਇਹ ਮੈਨੂੰ ਉਹਨਾਂ ਨੇ ਆਨਰ ਕੀਤਾ ਸੀ ਕਲੱਬ ਨੇ। ਅੱਛਾ ਜੀ, ਤਾਂ ਫਿਰ ਜਿਹੜੇ ਬਾਹਰੋਂ ਕਮਿਸ਼ਨਰ, ਹਾਈ ਕਮਿਸ਼ਨਰ ਆਏ ਸੀਗੇ, ਉਹਨਾਂ ਨੂੰ ਪ੍ਰਜੈਂਟ ਕੀਤਾ ਸੀ। ਤਾਂ ਮੈਂ ਤੁਹਾਨੂੰ ਦੱਸਾਂ, ਉਹ ਜਿਹੜੀ ਸਾਰੇ ਮਟੀਰੀਅਲ ਜਦੋਂ ਡਿਸਪਲੇ ਹੋ ਗਿਆ ਕਲੱਬ, ਤਾਂ ਸਾਰੀ ਹਿਸਟਰੀ ਆ ਗਈ ਬੋਲ 'ਤੇ। ਫਿਰ ਉਹਨਾਂ ਨੇ ਸੋਚਿਆ ਕਿ ਮੇਰਾ ਇੰਨਾ ਕੋਈ ਕੰਮ ਕੀਤਾ ਹੋਇਆ ਹਾਕੀ ਦੇ ਵਿੱਚ, ਇਹਨੂੰ ਡਿਸਪਲੇ ਕਰੀਏ। ਫਿਰ ਉਹਨਾਂ ਨੇ ਮੇਰਾ ਇੱਕ ਕੋਰਨਰ ਬਣਾਇਆ, ਉੱਥੇ ਮੇਰੇ ਬਲੇਜ਼ਰ ਸਾਰੇ, ਸਰਟੀਫਿਕੇਟ ਸਾਰੇ, ਸੋ ਉਹ ਦੇਖਣ ਵਾਲੀ ਜਗ੍ਹਾ। ਹਾਂਜੀ, ਉਹਨਾਂ ਆਪਣਾ ਦਿਲ ਬਾਰਾ ਹੈ ਜਿਹੜੀ ਹਿਸਟਰੀ ਲਿਖੀ ਹੋਈ ਹੈ ਹਾਕੀ ਦੀ, ਸਾਰੀ ਸਿੱਖਾਂ ਦੀ, ਸਿੱਖ ਹਿਸਟਰੀ, ਉਹਦੇ ਕੋਲ ਸਾਰੀ ਹਿਸਟਰੀ ਹੈਗੀ ਸਿੱਖਾਂ ਪਲੇਅਰ ਦੀ, ਓਲੰਪਿਕਸ ਦੀ, ਵਰਲਡ ਕੱਪ ਓਲੰਪਿਕਸ ਦੀ। ਉਹਨਾਂ ਨੇ ਫਿਰ ਇਨਵੈਸਟੀਗੇਟ ਕੀਤਾ ਕਿ ਇੱਦਾਂ ਕਿਹਦੇ ਕੋਲ ਕਲੈਕਸ਼ਨ ਹੈਗੀ ਹੈ। ਉਹਨਾਂ ਨੇ ਇੱਕ ਦੋ ਜਣਾਂ ਨੂੰ ਫਾਈਨ ਪਰ, ਕਹਿੰਦੇ ਐਡੀ ਵੱਡੀ ਕਲੈਕਸ਼ਨ ਕਿਸੇ ਕੋਲ ਨਹੀਂ ਹੈਗੀ, ਤਾਂ ਤੁਸੀਂ ਉਹ ਦੇਖਣਾ, ਉਹਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ। ਉਹ ਵੀ ਜਿਹੜਾ ਕੰਮ ਹੈ, ਦੇਖੋ ਮੈਂ ਤਾਂ ਖੇਡਦਾ ਰਹਿੰਦਾ ਸੀ, ਉਹਦੀ ਵੀ ਜਿਹੜੀ ਸੁਪਰਵਿਜ਼ਨ ਕੀਤੀ ਹੈ ਸਾਰਾ ਕੁਝ ਕਲੈਕਸ਼ਨ ਦੀ, ਉਹ ਮੇਰੀ ਵਾਈਫ ਨੇ। ਕਿਆ ਬਾਤ, ਉਹਨਾਂ ਦਾ ਵੀ ਹਾਂਜੀ ਬਹੁਤ ਵੱਡਾ ਯੋਗਦਾਨ ਹੈ, ਹਾਂਜੀ, ਇਸ ਕਰਕੇ ਸਾਨੂੰ ਉਹਨਾਂ 'ਤੇ ਵੀ ਮਾਣ ਹੈ ਕਿ ਇੱਦਾਂ ਦੀ ਵੱਡੀ ਸ਼ਖਸੀਅਤ ਜਿਹੜੀ ਸਾਡੇ ਸਾਹਮਣੇ ਲਿਆਂਦੀ ਉਹਨਾਂ ਨੇ। ਕੀਨੀਆ ਦੇ ਨਾ ਬਹੁਤ ਵੱਡੇ ਵੱਡੇ ਪਲੇਅਰ ਰਹੇ ਆ ਓਲੰਪਿਕ ਦੇ ਵਿੱਚ, ਜਿਨ੍ਹਾਂ ਨੇ ਗੋਲਡ ਮੈਡਲ ਤੱਕ ਜਿੱਤੇ ਆ, ਔਰ ਇਹ ਆਰਡਰ ਆਫ ਦਾ ਗ੍ਰੈਂਡ ਵਾਰੀਅਰ ਜਿਹੜਾ ਅਵਾਰਡ ਉਹਨਾਂ ਨੂੰ ਮਿਲਦਾ। ਤੋ ਇਸ ਕਰਕੇ ਇਹ ਇਕੱਲੇ ਐਸੇ ਸਿੱਖ ਨੇ ਕੀਨੀਆ ਦੇ ਵਿੱਚ ਜਿਨ੍ਹਾਂ ਨੂੰ ਇਹ ਅਵਾਰਡ ਹੁਣ ਤੱਕ ਇਤਿਹਾਸ ਦੇ ਵਿੱਚ ਮਿਲਿਆ, ਔਰ ਸਾਡੇ ਸਿੱਖਾਂ ਵਾਸਤੇ ਔਰ ਪੰਜਾਬੀਆਂ ਵਾਸਤੇ, ਕੀਨਨ ਕਮਿਊਨਿਟੀ ਵਾਸਤੇ ਪ੍ਰਾਊਡ ਮਾਣ ਵਾਲੀ ਗੱਲ ਹੈ। ਔਰ ਉੱਥੇ ਹੀ ਜਿੱਥੇ ਇੰਨੀਆਂ ਉਚਾਈਆਂ ਤੱਕ ਰਹੇ ਨੇ, ਉੱਥੇ ਹੀ ਮੈਨੂੰ ਪਤਾ ਲੱਗਾ ਕਿ ਸਿੱਖੀ ਪ੍ਰਤੀ ਵੀ ਇਹਨਾਂ ਦੀ ਸ਼ਰਧਾ ਬਹੁਤ ਜ਼ਿਆਦਾ। ਹਰ ਸਾਲ ਇਹ ਰੀਠਾ ਸਾਹਿਬ ਜਾਂਦੇ ਨੇ, ਔਰ ਉੱਥੇ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਉਹਨਾਂ ਬਾਰੇ ਵੀ ਮੈਂ ਜਾਣਕਾਰੀ ਲੈਣਾ ਚਾਹਾਂਗਾ ਕਿ ਤੁਹਾਡਾ ਸਿੱਖੀ ਬਾਰੇ ਕੀ ਵਿਚਾਰ ਜਾਂ ਸਿੱਖੀ ਦੇ ਕੀ ਸੇਵਾਵਾਂ ਤੁਸੀਂ? ਹਾਂਜੀ, ਦੇਖੋ ਸਿੱਖ, ਅਸੀਂ ਸਿੱਖੀ 'ਚ ਹੈ ਹੀ ਹੈ, ਸਿੱਖ ਬਿਲੀਵ ਕਰਦੇ ਹਾਂ। ਹਾਂਜੀ, ਸਾਡੇ ਨਾ ਸਾਡੇ ਮਤਲਬ ਜਿਸ ਦੀ ਇੱਛਾ ਕਰਦੀ ਸੀ ਕਿ ਅਸੀਂ ਸਾਰੇ ਸਾਡੇ ਗੁਰਦੁਆਰੇ ਜਿੰਨੇ ਹੈਗੇ ਉਹਨਾਂ ਦੇ ਦਰਸ਼ਨ ਕਰੀਏ, ਦਰਸ਼ਨ ਕਰੀਏ। ਫਿਰ ਅਸੀਂ ਹਰ ਸਾਲ ਜਾਂਦੇ ਦਰਸ਼ਨ ਕਰਦੇ ਜਿੰਨੇ ਵੀ ਗੁਰਦੁਆਰੇ ਹੋਣ ਉਹਨਾਂ ਦੇ। ਫਿਰ ਸਾਡਾ ਵਾਈਫ ਦੇ ਵੱਲੋਂ ਮਨ ਲੱਗਿਆ ਆਪਣੇ ਰੀਠਾ ਸਾਹਿਬ, ਹਾਂਜੀ, ਜਦੋਂ ਅਸੀਂ ਕਿਹਾ ਰੀਠਾ ਸਾਹਿਬ, ਤਾਂ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਪ੍ਰਕਾਸ਼ ਹੋਇਆ ਸੀ ਬਾਬਾ ਜੀ ਦਾ। ਅੱਛਾ ਜੀ, ਤਾਂ ਸਾਨੂੰ ਜ਼ਰਾ ਅੱਛਾ ਨਹੀਂ ਲੱਗਿਆ ਕਿ ਉੱਥੇ ਰੀਠੇ ਸਾਹਿਬ ਬਾਬਾ ਜੀ ਨੇ, ਗੁਰੂ ਨਾਨਕ ਦੇਵ ਜੀ ਗੁਰਦੁਆਰਾ। ਫਿਰ ਅਸੀਂ ਉਹ ਜਦੋਂ ਕੋਈ 20-25 ਕਿਲੋਮੀਟਰ 'ਤੇ ਗਿਆ, ਮੇਰੀ ਵਾਈਫ ਕਹਿੰਦੀ ਕਿ ਇੱਥੇ ਸਾਨੂੰ ਆਉਣਾ ਪਿਆ ਕਰੇਗਾ। ਮੈਂ ਕਿਹਾ ਚੰਡੀਗੜ੍ਹ ਤੋਂ 600 ਕਿਲੋਮੀਟਰ ਹੈ, ਤਾਂ ਕੀ? ਫਿਰ ਕਹਿੰਦੇ ਨਹੀਂ, ਇੱਥੇ ਸੇਵਾ ਕਰਨੀ ਪਏਗੀ ਸਾਨੂੰ। ਬਸ ਉਹਦੇ ਤੋਂ ਫਿਰ ਅਸੀਂ, ਵਾਈਫ ਆਈ, ਉਹ ਕਾਫੀ ਰਿਲੀਜੀਅਸ ਹੈਗੇ ਆ, ਉਹਨਾਂ ਨੇ ਫਿਰ ਗੱਲ ਸਟਾਰਟ ਕੀਤੀ ਫੈਮਲੀਆਂ ਦੇ ਨਾਲ ਕਿ ਇੱਦਾਂ ਹੈਗਾ, ਕਿ ਫੈਮਲੀ ਵੀ ਐਗਰੀ ਕਿ ਹੋਣਾ ਚਾਹੀਦਾ। ਬਸ ਫਿਰ ਅਸੀਂ ਉੱਥੋਂ ਇੱਥੋਂ ਪੈਸੇ ਲਏ ਆਪਣੇ ਬਾਗ ਖਵਾ ਕੇ, ਅਸੀਂ ਫਿਰ ਉੱਥੇ ਸੇਵਾ ਸਟਾਰਟ ਕੀਤੀ।
ਕਿਹੜੀ ਕਿਹੜੀ ਸੇਵਾ ਸਰ ਲਈ ਉੱਥੇ ਤੁਹਾਡੀ? ਅਸੀਂ ਪਹਿਲਾਂ ਜਦੋਂ ਅਸੀਂ ਗਏ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਛੋਟਾ ਜਿਹਾ ਪ੍ਰਕਾਸ਼ ਹੋਇਆ ਹੈ, ਅੱਛਾ ਗੁਰਦੁਆਰਾ ਸਾਹਿਬ ਪਹਿਲਾਂ ਬਣਾਇਆ, ਜਿਹਨ ਸਟੋਰੀ ਤੁਸੀਂ ਦੇਖੋਗੇ ਬਹੁਤ ਬਹੁਤ ਕਾਫੀ ਵੱਡਾ ਬਣ ਗਿਆ। ਅੱਛਾ ਅੱਛਾ, ਫਿਰ ਅਸੀਂ ਉਹ ਬਾਬਾ ਜੀ ਕਹਿੰਦੇ ਹੁਣ ਅਕੋਮੋਡੇਸ਼ਨ ਵੀ ਚਾਹੀਦੀ, ਨੈਚੁਰਲੀ ਰਹਿਣ ਲਈ ਕਮਰੇ ਚਾਹੀਦੇ। ਹਾਂ, ਤਾਂ ਪਹਿਲਾਂ ਜਦੋਂ ਅਸੀਂ ਇੱਕ ਦੋ ਇੱਕ ਅੱਧੀ ਗੱਡੀ ਹੁੰਦੀ ਸੀ, ਕੋਈ ਆ ਗਈ 2-3 ਮਹੀਨੇ ਦਿਨਾਂ ਦੇ ਬਾਅਦ, ਕੋਈ ਸਕੂਟਰ 'ਤੇ, ਤਾਂ ਉਹ ਫਿਰ ਨਾ ਜਿੱਦਾਂ ਉਹਨਾਂ ਨੂੰ ਪਤਾ ਲੱਗਦਾ ਗਿਆ ਕਿ ਉੱਥੇ ਇੰਪਰੂਵਮੈਂਟ ਹੋ ਰਹੀ ਹੈ, ਫਿਰ ਸੰਗਤ ਆਉਣੀ ਸ਼ੁਰੂ ਹੋ ਗਈ। ਫਿਰ ਉਹ ਸੰਗਤ ਹੁਣ ਕਈ ਸੰਗਤ ਇੱਦਾਂ ਕੀਤਾ ਕਿ ਹੇਮਕੁੰਟ ਸਾਹਿਬ ਜਾਂਦੇ ਆ ਵਾਇਆ ਜੀਜਾ ਸਾਹਿਬ, ਫਿਰ ਉਹਨਾਂ ਨੇ ਕਿਹਾ ਹੁਣ ਅਕੋਮੋਡੇਸ਼ਨ ਚਾਹੀਦੀ ਹੈ। ਫਿਰ ਅਸੀਂ ਇੱਥੇ ਵਾਈਫ ਨੇ ਔਰਗਨਾਈਜ਼ ਕਰਕੇ 33 ਫੈਮਿਲੀਜ਼ ਨੇ, ਹਰ ਇੱਕ ਦਾ ਆਪਣਾ ਆਪਣਾ ਰੂਮ, ਉੱਥੇ ਰੂਮ ਬਣਾਏ, 33 ਰੂਮ ਬਣਾਏ। ਉਹਦਾ ਜਗ੍ਹਾ ਦਾ ਨਾਮ ਹੀ ਯਕੀਨੀ ਹੈ ਪੈਲੇਸ, ਕਿਆ ਬਾਤ ਹੈ। ਤਾਂ ਉਹ ਤੋਂ ਫਿਰ ਬਸ ਉੱਥੋਂ ਸਟਾਰਟ ਹੋਇਆ। ਫਿਰ ਅਸੀਂ ਹੇਮਕੁੰਟ ਸਾਹਿਬ ਰੈਗੂਲਰਲੀ ਜਾਂਦੇ ਰਹੇ। ਜਦੋਂ ਹੜ੍ਹ ਆਏ ਸੀਗੇ 1913 2013 'ਚ, ਉਦੋਂ ਨਹੀਂ ਗਏ ਕੋਈ, ਕੋਵਿਡ ਜਦੋਂ ਹੈ ਉਦੋਂ, ਨਹੀਂ ਤਾਂ ਅਸੀਂ ਸਾਨੂੰ ਹੁਣ ਕੋਈ 20-25 ਸਾਲ ਹੋ ਗਿਆ, ਹਰ ਸਾਲ ਜਾਂਦੇ ਸਾਰੇ ਧਾਰਮਿਕ ਸਥਾਨਾਂ ਦੀ ਤੁਸੀਂ ਯਾਤਰਾ। ਫਿਰ ਤੁਸੀਂ ਬਾਕੀ ਜਗ੍ਹਾ 'ਤੇ ਪੱਥਰ ਸਾਹਿਬ, ਆਪਣੇ ਨਾਨੀ ਚੀਰਾ, ਅੱਛਾ ਜੀ, ਹਜ਼ੂਰ ਸਾਹਿਬ, ਮਤਲਬ ਜਿੰਨੇ ਗੁਰਦੁਆਰਾ ਸਾਹਿਬ ਹੈ ਉਹਨਾਂ ਦੇ ਦਰਸ਼ਨ ਕੀਤੇ। ਹੁਣ ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਹੌਕੀ ਨੂੰ ਦਿੱਤੀ ਹੈ ਨਾ, ਔਰ ਉਸ ਹੌਕੀ ਨੇ ਤੁਹਾਨੂੰ ਇੰਨੀਆਂ ਉਚਾਈਆਂ ਤੱਕ ਪਹੁੰਚਾਇਆ, ਅਤੇ ਹੌਕੀ ਲਈ ਹੁਣ ਤੁਸੀਂ ਕੀ ਕਰ ਰਹੇ ਹੋ, ਹੁਣ ਤੁਹਾਡੀਆਂ ਕੀ ਸੇਵਾਵਾਂ ਹੌਕੀ ਲਈ? ਸੀ ਦੇਖੋ, ਸਾਡੀ ਕਲੱਬ ਜਿਹੜੀ ਸੀ, ਮਤਲਬ ਵੈਲ ਨੋਨ ਕਲੱਬ ਦੁਨੀਆ ਦੇ ਵਿੱਚ, ਕੋਈ ਵੀ ਟੀਮ ਬਾਹਰੋਂ ਆਉਣੀ ਚਾਹੁੰਦੀ ਸੀ ਨਾ, ਉਹਨਾਂ ਜੇ ਉਹਨਾਂ ਨੇ ਕਿੰਨੀਆਂ ਹੌਕੀ ਯੂਨੀਅਨ ਨਾਲ ਮੈਚ ਰੱਖਣੇ ਆ, ਉਹ ਕਹਿੰਦੇ ਸੀ ਸਾਨੂੰ ਸਿੱਖਾਂ ਦੀ ਟੀਮ ਨਾਲ ਜ਼ਰੂਰ ਖਿਲਾਉਣਾ, ਮਤਲਬ ਉਹਨਾਂ ਨੂੰ ਪਤਾ ਸੀ ਕਿ ਸਾਡੀ ਟੀਮ ਬਹੁਤ ਅੱਛੀ ਹੈਗੀ। ਫਿਰ ਟਾਈਮ ਇੱਦਾਂ ਦਾ ਆ ਗਿਆ ਕਿ ਜਦੋਂ ਮਾਈਗ੍ਰੇਸ਼ਨ ਹੋਈ, ਪਲੇਅਰ ਚਲੇ ਗਏ ਇੱਥੋਂ, ਤਾਂ 68 ਦੇ ਵਿੱਚ ਫਿਰ ਘਾਟਾ ਪੈਂਦਾ ਰਿਹਾ, ਮਤਲਬ ਪਲੇਅਰਾਂ ਦਾ ਹੌਕੀ ਹੇਠਾਂ ਸਟੈਂਡਰਡ ਚਲ ਗਿਆ। ਤਾਂ ਹੁਣ ਇੱਦਾਂ ਦਾ ਟਾਈਮ ਆ ਗਿਆ ਸੀ ਕਿ ਸਾਡੀ ਟੀਮ ਇੰਨਾ ਅੱਛਾ ਨਹੀਂ ਸੀ ਪਰਫੋਰਮ ਕਰਦੀ। ਫਿਰ ਅਸੀਂ ਮੈਂ ਸੋਚਿਆ ਕਿ ਅਸੀਂ ਕਲੱਬ ਨਾਲ ਮਿਲ ਕੇ ਐਸਟਰੋ ਪਾਈਏ, ਸਾਡੀ ਦੂਸਰੀ ਕਲੱਬ ਹੈ ਜਿਹਦੇ ਘਰ ਜਿਹੜੇ ਐਸਟਰੋ ਹੈਗੀ ਹੈ, ਕਿੰਨੀਆਂ ਹੌਕੀ ਯੂਨੀਅਨ ਦੀ ਐਸਟਰੋ ਹੈ, ਤੁਸੀਂ ਅਸੀਂ ਪਾਈਏ। ਹੁਣ ਅਸੀਂ ਪ੍ਰੋਗਰਾਮ ਸਟਾਰਟ ਕੀਤਾ, ਮੈਂ ਇੱਕ ਟੀਮ ਦਾ ਇੰਚਾਰਜ, ਮਤਲਬ ਉਹ ਹੈ 14-12 ਸਾਲ ਦੇ ਲੜਕੇ ਹੈ, ਉਹਨਾਂ ਨੂੰ ਜ਼ਰੂਰ ਤਿਆਰ ਕਰੀਏ। ਫਿਰ ਸਾਡੀ ਅਕੈਡਮੀ ਹੈਗੀ ਹੈ, ਉਹਦੇ ਬੱਚੇ ਛੋਟੇ ਜਿਹੜੇ 3 ਸਾਲ ਤੋਂ ਉੱਪਰ, ਹੋਰ ਮਤਲਬ ਅਸੀਂ ਰਿਵਾਈਵ ਕਰਨਾ ਚਾਹੁੰਦੇ ਹਾਂ ਆਪਣੀ ਜਿਹੜੀ ਕੀਨੀਆ ਦੀ ਹਾਕੀ ਇੰਨੀ ਉਚਾਈ 'ਤੇ ਸੀ ਉਹਨੂੰ ਦੁਬਾਰਾ ਅਸੀਂ ਉੱਤੇ ਲੈ ਕੇ। ਹੁਣ ਦੇਖੋ, ਐਟ ਦ ਮੂਮੈਂਟ ਸਾਡੀ ਟੀਮ ਦੇ ਵਿੱਚ, ਕੀਨੀਅਨ ਟੀਮ ਦੇ ਵਿੱਚ ਇੱਕ ਮੁੰਡਾ ਨਹੀਂ ਹੈ ਆਪਣਾ ਪੰਜਾਬੀ, ਕੋਈ ਨਹੀਂ ਹੈਗਾ। ਕਿੱਥੇ ਉਸ ਸਮੇਂ ਦੇ ਵਿੱਚ 11-11, 12-12 ਟੀਮ ਦੇ ਵਿੱਚ ਹੁੰਦੇ ਸੀ ਜਦੋਂ। ਇਟ ਮੀਨਸ ਕਿ ਇੰਡੀਆ ਦੀ ਹਾਕੀ ਦੀ ਕੰਡੀਸ਼ਨ ਵੀ ਜੋ ਹੈ, ਜਾਂ ਇੱਥੋਂ ਦੀ ਹਾਕੀ ਦੀ, ਮਤਲਬ ਕਿਤੇ ਨਾ ਕਿਤੇ ਆਪਣੀ ਪੰਜਾਬੀ ਇਸ ਆਪਣੀ ਜਿਹੜੀ ਉਹਨਾਂ ਦੀ ਖੂਨ ਦੇ ਵਿੱਚ ਸੀ ਇਹ ਵਾਲੀ ਗੇਮ ਹੌਕੀ, ਉਹ ਕਿਤੇ ਨਾ ਕਿਤੇ ਉਹਦੇ ਤੋਂ ਦੂਰ ਜਾ ਰਹੇ ਹੈ, ਦੂਰ ਜਾ ਰਹੇ ਸੀ। ਪਰ ਹੁਣ ਇਹ ਹੈਗਾ ਕਿ ਹੁਣ ਜਦੋਂ ਸਟਾਰਟ ਕੀਤੀ ਹੈ ਟ੍ਰੇਨਿੰਗ, ਅਸੀਂ ਆਪਣੇ ਕੁਲਵੀਰ ਸਾਹਿਬ ਹੈ ਬੀਰਿੰਗ ਤੋਂ ਜਲੰਧਰ ਦੇ ਕੋਲ, ਉਹਨਾਂ ਨੂੰ ਅਸੀਂ ਬੁਲਾਇਆ ਸੀ ਹੁਣੇ ਰੀਸੈਂਟਲੀ, ਲਾ 3 3 ਮਹੀਨਿਆਂ ਵਾਸਤੇ, ਉੱਥੇ ਟ੍ਰੇਨਿੰਗ ਕਰਕੇ ਦੇ ਕੇ ਗਏ। ਤਾਂ ਅਸੀਂ ਹੁਣ ਉਹਨੂੰ ਦੇਖਦੇ ਹਾਂ ਕਿ ਅਗਲੇ ਸਾਲ ਅਸੀਂ 2-3 ਪਲੇਅਰ ਜਿਹੜੇ ਗੈਸਟ ਪਲੇਅਰ ਬੁਲਾਉਂਦੇ ਹੁੰਦੇ ਆ ਟੀਮ ਤੋਂ, ਪੰਜਾਬ ਤੋਂ ਲੈ ਕੇ ਆਉਂਦੇ ਸੀ, ਤਾਂ ਉਹਨਾਂ ਨੂੰ ਖਿਲਾਵਾਂਗੇ ਨੈਕਸਟ ਈਅਰ। ਤਾਂ ਉਸ ਤੋਂ ਟਰਾਈ ਕਰ ਰਹੇ ਹਾਂ ਅਸੀਂ ਕਿ ਸਾਡਾ ਸਟੈਂਡਰਡ ਉੱਪਰ ਲੈ ਕੇ ਜਾਈਏ, ਨਾਲੇ ਸਾਡੇ ਮੁੰਡੇ ਨਾ ਵਾਪਸ ਨੈਸ਼ਨਲ ਟੀਮ ਦੇ ਵਿੱਚ ਆਉਣ। ਚਲੋ, ਮੈਂ ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਆਪਣਾ ਜੀਵਨ ਹੌਕੀ ਲਈ ਲਗਾਇਆ, ਅਤੇ ਇਸੇ ਤਰੀਕੇ ਨਾਲ ਤੁਹਾਡੇ ਵਰਗੇ ਐਡੀਆਂ ਉਚਾਈਆਂ ਤੱਕ ਪਹੁੰਚਣ ਵਾਲੇ ਪਲੇਅਰ ਆਉਣ ਵਾਲੇ ਸਮੇਂ ਦੇ ਵਿੱਚ ਪੈਦਾ ਹੋਣ। ਇੱਥੇ ਮੈਂ ਇੱਕ ਖਾਸ ਗੱਲ ਮੈਂਸ਼ਨ ਕਰਨਾ ਚਾਹਾਂਗਾ ਕਿ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਸਾਡੇ ਅੱਜ ਦੇ ਕ੍ਰਿਕਟ ਟੀਮ ਦੇ ਵਿੱਚ ਵੀ, ਕਿ ਜਦੋਂ ਥੋੜ੍ਹੀ ਜਿਹੀ ਕਿਸੇ ਪਰਸਨ ਸ਼ੌਹਰਤ ਮਿਲਦੀ ਆ, ਤਾਂ ਸਭ ਤੋਂ ਪਹਿਲਾਂ ਉਹ ਦਸਤਾਰ ਛੱਡ ਦਿੰਦਾ, ਟੋਪੀਆਂ ਆਪਾਂ ਦੇਖਦੇ ਹਾਂ, ਔਰ ਇਹਨਾਂ ਦੀਆਂ ਬਹੁਤ ਸਾਰੀਆਂ ਮੈਂ ਫੋਟੋਆਂ ਦੇਖੀਆਂ, ਦਸਤਾਰਧਾਰੀ ਟੀਮ ਹੈ, ਅਤੇ ਇਹਨਾਂ ਨੇ ਵੀ ਦਸਤਾਰ ਜੋ ਹਮੇਸ਼ਾ ਦਸਤਾਰ ਨੂੰ ਆਪਣੇ ਸਿਰ 'ਤੇ ਸਜਾ ਕੇ ਰੱਖਿਆ, ਔਰ ਇਸੇ ਦਸਤਾਰ ਨੇ ਇਹਨਾਂ ਨੂੰ ਪਹਿਚਾਣ ਦਿੱਤੀ ਹੈ। ਅਤੇ ਨਾਲ ਹੀ ਇਹਨਾਂ ਬਾਰੇ ਜਦੋਂ ਮੈਂ ਪੜ੍ਹ ਰਿਹਾ ਸੀਗਾ, ਅਤੇ ਮੈਨੂੰ ਪਤਾ ਚੱਲਿਆ ਕਿ ਜਦੋਂ 1963 ਦੇ ਵਿੱਚ ਕੀਨੀਆ ਆਜ਼ਾਦ ਹੋਇਆ, ਉਦੋਂ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ ਜਿਹੜੇ ਇੱਥੋਂ ਦੇ ਲੋਕ ਨੇ ਅਫਰੀਕਨ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ, ਬਾਕੀ ਜਿਹੜੇ ਲੋਕ ਦੇਸ਼ ਛੱਡ ਕੇ ਜਾਣਾ ਚਾਹੁੰਦੇ ਨੇ ਉਹ ਜਾ ਸਕਦੇ ਨੇ। ਉਸ ਟਾਈਮ 'ਤੇ ਬਹੁਤ ਸਾਰੇ ਲੋਕ ਇੱਥੋਂ ਮਾਈਗ੍ਰੇਟ ਕਰਕੇ ਗਏ, ਬਹੁਤ ਸਾਰੇ ਲੋਕ ਇੱਥੋਂ ਕੀਨੀਆ ਛੱਡ ਕੇ ਗਏ, ਔਰ ਮੇਰਾ ਇਹਨਾਂ ਵਾਸਤੇ ਸਵਾਲ ਹੈ ਕਿ ਤੁਸੀਂ ਕੀਨੀਆ ਕਿਉਂ ਨਹੀਂ ਛੱਡਿਆ, ਔਰ ਦਸਤਾਰ ਬਾਰੇ ਤੁਹਾਡੀ ਕੀ ਵਿਚਾਰ ਹੈ? ਹਾਂਜੀ,
ਦੇਖੋ 1963 'ਚ ਜਦੋਂ ਸਾਨੂੰ ਇੰਡੀਪੈਂਡੈਂਸ ਮਿਲੀ ਫਿਰ ਗਵਰਨ ਨੇ 5 ਸਾਲ ਸਾਨੂੰ ਦਿੱਤੇ ਕਿਉਂਕਿ ਅਸੀਂ ਬ੍ਰਿਟਿਸ਼ ਦੇ ਅੰਡਰ ਸੀ ਨਾ ਕਿ 5 ਸਾਲ ਤੁਹਾਨੂੰ ਦਿੱਤੇ ਹੈ ਕਿ ਤੁਸੀਂ ਡਿਸਾਈਡ ਕਰ ਲਓ ਕਿ ਤੁਸੀਂ ਸਿਟੀਜ਼ਨ ਬਣਨਾ ਕਿ ਤੁਸੀਂ ਆਪਣੀ ਕੰਟਰੀ 'ਚ ਜਾਣਾ ਜਿਹੜੇ ਬ੍ਰਿਟਿਸ਼ ਹੈਗੇ ਆ ਤਾਂ ਫਿਰ ਲੋਕ ਉਦੋਂ ਲੋਕਾਂ ਨੇ ਕਈਆਂ ਨੇ ਡਿਸਾਈਡ ਕੀਤਾ ਹੋਵੇ ਕੁਛ ਉਹਦਾ ਪਤਾ ਨਹੀਂ ਕਿੱਦਾਂ ਦੀ ਗਵਰਨਮੈਂਟ ਹੋਏਗੀ ਕੀ ਹੋਏਗਾ ਫਿਰ ਕਾਫੀ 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 ਫੈਮਲੀਆਂ 1968 'ਚ ਮਾਈਗ੍ਰੇਟ ਹੋ ਗਏ ਬਾਹਰ ਬਾਹਰ ਚਲੇ ਅਫਰੀਕੀ ਲੋਕਾਂ ਨੂੰ ਪਹਿਲ ਮਿਲੇਗੀ ਹਾਂਜੀ ਹਾਂ ਤਾਂ ਉਹ ਫਿਰ ਬਾਹਰ ਚਲੇ ਗਏ ਤਾਂ ਮੈਂ ਅਸੀਂ ਇੱਥੇ ਬੋਰਨ ਹੋਏ ਹਾਂ ਸਾਡੀ ਕੰਟਰੀ ਹੈ ਮਤਲਬ ਕਲਾਈਮੇਟ ਬਹੁਤ ਅੱਛੀ ਹੈ ਸਭ ਕੁਛ ਖਾਣ ਪੀਣ ਨੂੰ ਸਭ ਕੁਛ ਹੈ ਸੋਹਣਾ ਮੌਸਮ ਮੌਸਮ ਬਹੁਤ ਅੱਛਾ ਹੈ ਸਪੈਸ਼ਲੀ ਨੋਬੀ ਦਾ ਤਾਂ ਫਿਰ ਅਸੀਂ ਨਾਲੇ ਮੈਂ ਓਲੰਪਿਕਸ ਖੇਡ ਚੁੱਕਾ ਸੀ ਪਹਿਲੀ 60 ਫਿਰ ਦੂਸਰੀ ਵੀ ਤਾਂ ਫਿਰ ਮੇਰਾ ਮਨ ਨਹੀਂ ਕੀਤਾ ਕਿ ਇੰਨੀ ਬਿਊਟੀਫੁਲ ਕੰਟਰੀ ਹੈ ਬਾਹਰ ਜਾ ਕੇ ਕੀ ਕਰਨਾ ਸਕੀਨੀਆ ਨੇ ਤੁਹਾਨੂੰ ਪਹਿਚਾਣ ਦਿੱਤੀ ਹਾਂਜੀ ਉਸ ਸਕੀਨੀਆ ਨੂੰ ਤੁਹਾਡੇ ਮਨ ਚ ਵੀ ਹਾਂਜੀ ਛੱਡਣਾ ਸੀ ਤਾਂ ਦੇਖੋ ਮੈਂ ਜਿੱਥੇ ਵੀ ਕੰਮ ਕਰਦਾ ਸੀ ਉੱਥੇ ਰਿਸਪੈਕਟ ਦਿੰਦੇ ਸੀ ਸਾਡੀ ਪੱਗ ਨੂੰ ਬਹੁਤ ਦਸਤਾਰ ਕਰਕੇ ਬਹੁਤ ਹਰ ਜਗ੍ਹਾ ਤੁਸੀਂ ਦੇਖੋ ਮੈਨੂੰ ਅਵਾਰਡ ਵੀ ਮਿਲਿਆ ਕਿਸੇ ਨੂੰ ਔਰ ਮੈਂ ਤੁਹਾਨੂੰ ਇੰਨੀ ਗੱਲ ਦੱਸਾਂ ਕਿ ਸਾਡੀ ਸਿੱਖਾਂ ਦੀ ਬਹੁਤ ਇੱਜ਼ਤ ਕਰਦੀ ਹੈ ਗਵਰਨਮੈਂਟ ਔਰ ਪਬਲਿਕ ਤੁਸੀਂ ਦੇਖਿਆ ਹੋਏਗਾ ਮਤਲਬ ਸਾਡੀ ਸਿੱਖਾਂ 'ਚ ਇੱਕ ਇਹ ਹੋਬੀ ਸੀ ਜਾਂ ਇੱਕ ਬਹੁਤ ਵੱਡੀ ਚੀਜ਼ ਸੀ ਕਿ ਜਿਹੜੇ ਸਾਡੇ ਲੋਕਲ ਐਫਰੀਕਨ ਸੀ ਉਹਨਾਂ ਨੂੰ ਕੰਮ ਸਿਖਾਉਂਦੇ ਸੀ ਦੇਖੋ ਜੇ ਇਲੈਕਟ੍ਰੀਸ਼ੀਅਨ ਹੈ ਉਹਨਾਂ ਇਲੈਕਟ੍ਰੀਸ਼ੀਅਨ ਮਤਲਬ ਜੇ ਲੇਥ ਮਸ਼ੀਨ ਚਲਾਉਣ ਮਤਲਬ ਆਪਣੇ ਜਿਹੜੇ ਸਿੱਖਾਂ ਦੀਆਂ ਫੈਮਲੀਆਂ ਸੀ ਜਿਹੜੇ ਬਿਜ਼ਨਸ 'ਚ ਸੀ ਜਾਂ ਟੈਕਨੀਕਲ ਕੰਮ ਕਰਦੇ ਕੁਛ ਵੀ ਸੀ ਕਾਲਿਆਂ ਨੂੰ ਸਿਖਾਉਂਦੇ ਜ਼ਰੂਰ ਸੀਗੇ ਹਾਂ ਮੈਂ ਇੱਥੋਂ ਦੀ ਮਾਰਕੀਟ ਵੀ ਦੇਖੀ ਹੈ ਬਹੁਤ ਸਾਰੀਆਂ ਨਾ ਆਪਣੀ ਇੱਥੇ ਮਿਊਜ਼ੀਅਮ ਵੀ ਇੱਕ ਬਣਿਆ ਹੋਇਆ ਅਤੇ ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਆਪਣੇ ਜਿਹੜੇ ਇੰਡੀਅਨ ਲੋਕਾਂ ਨੇ ਇੱਥੋਂ ਦੇ ਲੋਕਾਂ ਨੂੰ ਸਿਖਾਈਆਂ ਹਾਂਜੀ ਹਾਂਜੀ ਅਤੇ ਉਸ ਕਰਕੇ ਕੀਨੀਆ ਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਆਪਣਾ ਇਤਿਹਾਸ ਉਹਦੇ ਬਾਰੇ ਆਪਾਂ ਫਿਰ ਕਿਤੇ ਗੱਲ ਕਰਾਂਗੇ ਸਿੱਖ ਕੌਮ ਦੀ ਇਹ ਤਰਾਸਦੀ ਰਹੀ ਹੈ ਕਿ ਸਿੱਖਾਂ ਨੇ ਆਪਣਾ ਬਹੁਤ ਸਾਰਾ ਇਤਿਹਾਸ ਬਣਾਇਆ ਵਾ ਪਰ ਉਹਨੂੰ ਕਾਗਜ਼ 'ਤੇ ਉਹ ਲਿਖ ਨਹੀਂ ਸਕੀ ਇਸ ਕਰਕੇ ਸਾਡਾ ਬਹੁਤ ਸਾਰੀਆਂ ਸ਼ਖਸੀਅਤਾਂ ਦਾ ਇਤਿਹਾਸ ਇਸੇ ਤਰੀਕੇ ਨਾਲ ਚਲਾ ਗਿਆ ਸੋ ਇਹਨਾਂ ਦੀ ਲਾਈਫ ਹਿਸਟਰੀ ਜਿਹੜੀ ਜ਼ਿੰਦਗੀ ਦੀ ਪੂਰੀ ਹਿਸਟਰੀ ਹੈ ਇਹਨਾਂ ਦੀਆਂ ਜੋ ਉਪਲਬਧੀਆਂ ਨੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਦੇ ਸਾਹਮਣੇ ਲਿਆਉਣ ਦੀ ਵੀ ਲੋੜ ਹੈ ਇਹਨਾਂ ਦੀ ਜ਼ਿੰਦਗੀ ਦੇ ਉੱਪਰ ਇੱਕ ਕਿਤਾਬ ਲਿਖੀ ਜਾ ਰਹੀ ਹੈ ਜੋ ਇਹਨਾਂ ਦੀ ਪੂਰੀ ਜੀਵਨ ਦੀ ਘਾਲਣਾ ਹੈ ਸੋ ਉਸ ਕਿਤਾਬ ਦੇ ਬਾਰੇ ਆਪਣੀ ਜੋ ਕਿਤਾਬ ਲਿਖੀ ਜਾ ਰਹੀ ਹੈ ਉਹਦੇ ਬਾਰੇ ਤੁਹਾਡੇ ਕੀ ਵਿਊਜ਼ ਨੇ ਹਾਂਜੀ ਦੇਖੋ ਜੀ ਹੁਣ ਜਿਹੜਾ ਜੋਸ਼ ਕੀਤਾ ਸਾਰਾ ਉਹ ਮੈਂ ਸੋਚਿਆ ਸੀ ਕਿ ਇੱਕ ਬੁੱਕ ਦੇ ਵਿੱਚ ਆ ਜਾਏ ਜੀ ਉਹ 'ਚ ਸਿਰਫ ਮੇਰੀ ਹਿਸਟਰੀ ਨਹੀਂ ਹੈ ਜਿਹੜੀ ਮੇਰੇ ਨਾਲ ਐਸੋਸੀਏਟਿਡ ਹੈ ਜਿਹੜੀ ਮੇਰੀ ਫੈਮਲੀ ਸਾਡੇ ਸਰਦਾਰ ਕਿੱਦਾਂ ਆਏ ਆ ਕਿੰਨੀਆਂ 'ਚ ਉਹਨਾਂ ਨੇ ਕੀ ਕੰਮ ਕੀਤੇ ਹੈ ਤਾਂ ਉਹ ਕਿੱਦਾਂ ਸਪੋਰਟਸ 'ਚ ਆਏ ਕਿੱਦਾਂ ਬਿਜ਼ਨਸ 'ਚ ਆਏ ਕਿੱਦਾਂ ਸਾਨੂੰ ਹੈਲਪ ਕੀਤੀ ਉਹਨਾਂ ਨੇ ਕਿੱਦਾਂ ਸਪੋਰਟਸ ਬਣਾਈ ਮਤਲਬ ਉਹ ਸਾਰੀ ਹਿਸਟਰੀ ਜਿਹੜੀ ਹੈ ਉਹ ਐਸੋਸੀਏਟਿਡ ਹੋਏਗੀ ਮੇਰੇ ਨਾਲ ਦੇ ਨਾਲ ਬਾਕੀ ਉਸ ਸਮੇਂ ਦੇ ਸਾਰੇ ਹਾਲਾਤ ਕਿਉਂ ਮੈਂ ਇਕੱਲਾ ਆਪਣੇ ਆਪ ਨੂੰ ਲਿਖੀ ਜਾਵਾਂ ਤਾਂ ਉਹ ਤਾਂ ਕੁਛ ਮਤਲਬ ਨਹੀਂ ਹੈਗਾ ਕੁਛ ਵੈਸੇ ਹੈ ਪਰਿਵਾਰ ਦਾ ਸਭ ਦਾ ਹੁਣ ਜਿੱਦਾਂ ਅਸੀਂ ਕਿੱਦਾਂ ਡੌਗ 'ਚੋਂ ਆਏ ਸਾਡੇ ਪੇਰੈਂਟਸ ਕਿੱਦਾਂ ਆਏ ਮੇਰੇ ਫਾਦਰ ਕਿੱਦਾਂ ਆਏ ਕਿਉਂ ਆਏ ਇੱਥੇ ਮਤਲਬ ਉਹ ਹਿਸਟਰੀ ਹੈਗੀ ਹੈ ਵੀ ਜਦੋਂ ਆ ਗਏ ਕਿੱਦਾਂ ਕਿੱਦਾਂ ਇੱਥੇ ਰਹੇ ਕੀ ਹੋਇਆ ਸਾਡੇ ਕਿੱਦਾਂ ਫਿਰ ਆਪਣੀ ਸਿੱਖਿਜ਼ਮ ਵਧਾਈ ਹੈ ਫਿਰ ਆਪਣੀ ਕਲਚਰ ਕਿੱਦਾਂ ਮੇਨਟੇਨ ਕੀਤੀ ਹੈ ਸੋ ਸਾਰਾ ਕੁਛ ਉਹਦੇ ਵਿੱਚ ਬੁੱਕ 'ਚ ਆ ਜਾਏਗਾ ਤੇ ਕੌਣ ਲਿਖ ਰਿਹਾ ਇਸ ਬੁੱਕ ਨੂੰ ਕਿਤਾਬ ਨੂੰ ਕੌਣ ਲਿਖ ਰਿਹਾ ਸਾਡੇ ਦੋ ਤਿੰਨ ਫਰੈਂਡਸ ਹੈ ਮੇਰੇ ਜਿਹੜੇ ਵੈਰੀ ਕਲੋਜ਼ ਹੈ ਉਹ ਮਿਸਟਰ ਲਖਬੀਰ ਸਿੰਘ ਖਾਲਸਾ ਜੀ ਤਾਂ ਦਲਜਿੰਦਰ ਮੁਦਰ ਜੀ ਜਿਹਨਾਂ ਨੇ ਸਾਰੀ ਉਹ ਕਲੱਬ ਦੇ ਵਿੱਚ ਇਸੀ ਬੋਲ 'ਤੇ ਲਾਈ ਹੈ ਸੋ ਦੋ ਜਣਿਆਂ ਨੇ ਸੋਚਿਆ ਕਿ ਬੁੱਕ ਬਣਾਉਣੀ ਹੈ ਤਾਂ ਤੁਸੀਂ ਦੇਖਿਆ ਹੀ ਮਾਲ ਕਿੰਨਾ ਪਿਆ ਸਾਰੀ ਹਿਸਟਰੀ ਮਤਲਬ ਇਹਨਾਂ ਦੇ ਰੂਮ 'ਚ ਹੈ ਹੁਣ ਮੇਰੀਆਂ ਸ਼ੁਭਕਾਮਨਾਵਾਂ ਵੀ ਆ ਉਹਨਾਂ ਨੂੰ ਤੁਹਾਨੂੰ ਵੀ ਆ ਅਤੇ ਖਾਸ ਕਰ ਜਿਹੜੇ ਤੁਹਾਡੀ ਲਾਈਫ 'ਤੇ ਬੁੱਕ ਲਿਖ ਰਹੇ ਨੇ ਲਖਬੀਰ ਸਿੰਘ ਖਾਲਸਾ ਜੀ ਦਲਜਿੰਦਰ ਸਿੰਘ ਜੀ ਮੈਂ ਇਹ ਜਾਣਨਾ ਚਾਹਾਂਗਾ ਕਿ ਤੁਸੀਂ 84 ਸਾਲ ਦੀ ਉਮਰ ਦੇ ਵਿੱਚ ਵੀ ਆਪਾਂ ਨੂੰ ਬੜਾ ਮੇਨਟੇਨ ਕਰਕੇ ਰੱਖਿਆ ਅਤੇ ਨਾਲ ਹੀ ਮੇਰਾ ਅਗਲਾ ਸਵਾਲ ਹੈ ਕਿ ਅੱਜ ਦੀ ਜਿਹੜੀ ਸਾਡੀ ਜਨਰੇਸ਼ਨ ਹੈ ਅੱਜ ਦੀ ਸਾਡੀ ਜਿਹੜੀ ਪੀੜ੍ਹੀ ਹੈ ਉਹਨੂੰ ਤੁਹਾਡਾ ਕੀ ਸੰਦੇਸ਼ ਹੈ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਵਰਗੇ ਜਿਹੜੇ ਪਲੇਅਰ ਨੇ ਜਾਂ ਤੁਹਾਡੇ ਵਰਗਾ ਕੋਈ ਇੱਦਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਖਿਡਾਰੀ ਬਣ ਸਕੇ ਹਾਂਜੀ ਦੇਖੋ ਮੇਰਾ ਮੈਸੇਜ ਜਾਂ ਮੇਰਾ ਨਿਚੋੜ ਕੀ ਹੈਗਾ ਜੀ ਮੈਂ ਜਿਹੜੀ ਚੀਜ਼ 'ਚ ਬਿਲੀਵ ਕਰਦਾ ਇੱਕ ਤਾਂ ਵਾਹਿਗੁਰੂ ਵਾਹਿਗੁਰੂ ਪਰਮਾਤਮਾ ਦੇ ਜੋ ਕੁਛ ਹੋਣਾ ਉਹਨਾਂ ਦੇ ਥਰੂ ਹੋਣਾ ਬਿਲਕੁਲ ਦੂਸਰਾ ਤੁਸੀਂ ਦੇਖੋ ਉਹਨਾਂ ਨੇ ਤੁਹਾਨੂੰ ਬੋਡੀ ਦਿੱਤੀ ਹੈ ਸੋਲ ਵੀ ਉਹਨਾਂ ਨੇ ਦਿੱਤੀ ਹੈ
ਹੁਣ ਉਹਨਾਂ ਦਾ ਕੰਮ ਨਹੀਂ ਹੈ ਤੁਹਾਨੂੰ ਲੁੱਕ ਆਫਟਰ ਕਰਨਾ, ਤੁਹਾਡਾ ਕੰਮ ਹੈ ਤੁਹਾਨੂੰ ਆਪ ਲੁੱਕ ਆਫਟਰ ਕਰਨਾ। ਜੇ ਤੁਸੀਂ ਆਪਣੀ ਟ੍ਰੇਨਿੰਗ ਕਰੋਗੇ, ਫਿਜ਼ੀਕਲੀ ਫਿੱਟ ਰਹੋਗੇ, ਕਈ ਬਿਮਾਰੀਆਂ ਤੋਂ ਦੂਰ ਰਹੋਗੇ, ਮੈਂਟਲੀ ਤੁਸੀਂ ਪਾਠ ਕਰੋਗੇ, ਤੁਹਾਡਾ ਮੈਂਟਲੀ ਸਭ ਗੁਰਬਾਣੀ ਤੇ ਭਰੋਸਾ ਬਿਲਕੁਲ ਠੀਕ ਹੈ। ਸੋ ਇਹ ਦੋ ਤਿੰਨ ਚੀਜ਼ਾਂ, ਬਾਕੀ ਡਾਇਟ ਹੈਗੀ ਹੈ, ਡਾਇਟ ਹੈ ਫਜ਼ੂਲ ਚੀਜ਼ਾਂ ਖਾਣ ਦੇ ਅਨਨੈਸੈਸਰੀ, ਜਿਹੜੀਆਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈ, ਵੇਟ ਵਧਾਈ ਜਾਣਾ। ਔਰ ਤੁਸੀਂ ਦੇਖ ਲਓ ਜਿੰਨੀ ਵੀ ਜਨਰੇਸ਼ਨ, ਬੈਠੇ ਰਹਿਣਾ, ਕੁਛ ਕਰਨਾ ਨਹੀਂ ਹੈ, ਹਰ ਇੱਕ ਚੀਜ਼ ਦੇ ਸਿਸਟਮ ਹੈਗਾ, ਉਹ ਤੁਸੀਂ ਦੇਖੋ ਜੇ ਮੇਨਟੇਨ ਕਰਨਾ। ਪਹਿਲਾਂ ਤਾਂ ਤੁਹਾਡੀ ਜਿਹੜਾ ਵਾਹਿਗੁਰੂ ਨੇ ਤੁਹਾਨੂੰ ਜਨਮ ਦਿੱਤਾ ਸਾਰਾ ਕੁਛ ਹੈ, ਉਹਦਾ ਸ਼ੁਕਰਗੁਜ਼ਾਰ ਕਰੋ। ਦੂਸਰਾ ਤੁਸੀਂ ਆਪਣੀ ਉਹਨੇ ਬੋਡੀ ਦਿੱਤੀ ਹੈ, ਤੁਸੀਂ ਆਪਣੀ ਬੋਡੀ ਨੂੰ ਲੁੱਕ ਆਫਟਰ ਕਰੋ, ਜਿਸਦਾ ਖਾਣਾ ਪੀਣਾ ਜੋ ਕੁਛ ਹੈਗਾ। ਬਾਕੀ ਜਿੱਦਾਂ ਆਪਣੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕੰਮ ਵੀ ਕਰੋ, ਜੇ ਕੰਮ ਨਹੀਂ ਕਰੋਗੇ ਤਾਂ ਪੈਸੇ ਨੂੰ ਕਿਰਤ ਕਰੋਗੇ, ਕਿਰਤ ਕਰੋ ਨਾ, ਕਿਹਾ ਹੈ ਨਾ, ਕਿਰਤ ਕਰੋਗੇ ਪੈਸੇ ਆਉਣਗੇ। ਤੁਸੀਂ ਉਹਨੂੰ ਹੈਲਪ ਕਰੋ, ਫੈਮਿਲੀ ਮੈਂਬਰਸ ਨੂੰ, ਫਿਰ ਆਪਣੀ ਫੈਮਿਲੀ ਮੈਂਬਰਸ ਨੂੰ ਹੈਲਪ ਕਰੋ, ਫਿਰ ਬਾਹਰ ਵੀ ਕਰੋ, ਫਿਰ ਆਪਣੀ ਸੰਗਤ ਨੂੰ ਵੀ ਕਰੋ। ਤਾਂ ਮਤਲਬ ਆਪਣੀ ਲਾਈਫ ਨੂੰ ਡਿਸਿਪਲਿਨ ਦੇ ਵਿੱਚ ਰੱਖੋ, ਔਰ ਸਭ ਕੁਛ ਸਭ ਸਿੱਧਾ ਚੱਲੇਗਾ, ਬਿਮਾਰੀਆਂ ਤੋਂ ਦੂਰ ਰਹੋਗੇ, ਸਾਰਾ ਕੰਮ ਜਿਹੜਾ ਕਰਨਾ ਖੁਸ਼ੀ ਦੇ ਨਾਲ। ਔਰ ਜੇ ਖੁਸ਼ ਰਹਿਣਾ ਤਾਂ ਜੇ ਤੁਸੀਂ ਸਿਹਤ, ਤੁਹਾਡੀ ਸਿਹਤ ਹੀ ਨਹੀਂ ਠੀਕ, ਖੁਸ਼ ਕੀ ਰਹੋਗੇ? ਠੀਕ ਹੈ। ਤਾਂ ਜੇ ਤੁਸੀਂ ਕੋਈ ਲਾਈਫ ਲੈਣੀ ਹੈ, ਦੇਖੋ ਕਈ ਅਟਰੈਕਸ਼ਨ ਆ ਗਈਆਂ, ਕਈ ਨਵੀਆਂ ਚੀਜ਼ਾਂ ਆ ਗਈਆਂ, ਮੋਬਾਈਲ ਆ ਗਿਆ, ਆ ਗਿਆ, ਟਾਈਮ ਹੈਗਾ, ਹਰ ਚੀਜ਼ ਦਾ ਟਾਈਮ ਹੈਗਾ। ਜੇ ਤੁਸੀਂ ਇੱਕ ਚੀਜ਼ 'ਚ ਹੀ ਫਸ ਗਏ ਤਾਂ ਫਿਰ ਦੂਸਰੇ ਕੰਮ ਨਹੀਂ ਆਉਣਗੇ। ਹਰ ਚੀਜ਼ ਦਾ ਸਿਸਟਮ ਹੋਣਾ ਚਾਹੀਦਾ, ਡਿਸਿਪਲਿਨ ਹੋਣਾ ਚਾਹੀਦਾ, ਫਿਰ ਹੀ ਕੰਮ ਚੱਲੇਗਾ। ਬਿਲਕੁਲ, ਤੁਹਾਡੇ ਜੀਵਨ ਦਾ ਨਿਚੋੜ ਹੈ ਡਿਸਿਪਲਿਨ। ਹਾਂਜੀ, ਡਿਸਿਪਲਿਨ ਹੋਣਾ ਹੀ ਚਾਹੀਦਾ। ਇੱਕ ਦੋ ਆਪਣਾ ਪ੍ਰੋਗਰਾਮ ਬਣਾ ਲਓ, ਟਾਈਮ ਟੇਬਲ ਕਰ ਲਓ, ਸਵੇਰ ਨੂੰ ਉੱਠ ਕੇ ਪਹਿਲਾਂ ਪਾਠ ਕਰਨਾ, ਫਿਰ ਟ੍ਰੇਨਿੰਗ ਕਰਨੀ ਹੈ, ਜ਼ਰੂਰ ਕੰਮ ਤੋਂ ਜਾਣ ਤੋਂ ਜਾ, ਕਿਤੇ ਵੀ ਜਾਣ ਲਓ 15 ਮਿੰਟ, ਤੁਸੀਂ ਦੇਖਣਾ ਤੁਹਾਨੂੰ ਕਦੇ ਕੋਈ ਬਿਮਾਰੀ ਨਹੀਂ ਹੋਵੇਗੀ। ਬਾਕੀ ਆਪਣਾ ਮਿਹਨਤ ਨਾਲ ਕੰਮ ਕਰੋ, ਜਿੱਥੇ ਤੁਹਾਨੂੰ ਲੱਗਦਾ ਤੁਸੀਂ ਹੈਲਪ ਕਰ ਸਕਦੇ ਹੈਲਪ ਕਰੋ, ਬਸ ਖੁਸ਼ ਰਹੋ, ਹੋਰ ਤਾਂ ਕੋਈ ਲਾਈਫ ਦੇ ਵਿੱਚ ਕੁਛ ਨਹੀਂ ਹੈ। ਇਹ ਸੀ ਇਹਨਾਂ ਦੀ ਸਾਰੀ ਜ਼ਿੰਦਗੀ ਜਿਹੜੀ ਇਹਨਾਂ ਨੇ, ਆਪਾਂ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਨੂੰ, ਇਹਨਾਂ ਦੇ ਬਾਰੇ ਜਾਣਨਾ ਚਾਹਿਆ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਮੈਨੂੰ ਦਿੱਤਾ। ਇੱਕ ਅਵਤਾਰ ਸਿੰਘ ਦੀ ਵੱਲੋਂ ਇੱਕ ਅਵਤਾਰ ਸਿੰਘ ਦੀ ਜੋ ਇੰਟਰੋ ਕੀਤੀ ਗਈ ਹੈ, ਸੋ ਇਹਨਾਂ ਦਾ ਨਾਮ ਜੋ ਹੈ ਅਵਤਾਰ ਸਿੰਘ ਤਾਰੀ ਕਰਕੇ ਬਹੁਤ ਮਸ਼ਹੂਰ ਹੈ। ਵੈਸੇ ਇਹਨਾਂ ਨੂੰ ਅਵਤਾਰ ਸਿੰਘ ਸੋਹਲ ਵੀ ਕਿਹਾ ਜਾਂਦਾ ਹੈ, ਔਰ ਤਾਰੀ ਕਰਕੇ ਵੀ ਇਹਨਾਂ ਦੇ ਨਾਮ ਨਾਲ ਜੋ ਲਿਆ ਜਾਂਦਾ ਹੈ। ਸੋ ਮੇਰੇ ਲਈ ਇੱਕ ਖਾਸ ਕਰਕੇ ਮਾਣ ਵਾਲੀ ਗੱਲ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਇੰਟਰੋ ਦਿੱਤੀਆਂ ਤਾਂ ਨਹੀਂ, ਔਰ ਇੰਟਰਵਿਊ ਜੋ ਪਹਿਲੇ ਇੱਕ ਇੰਟਰਨੈਸ਼ਨਲ ਪਲੇਅਰ ਓਲੰਪੀਅਨ ਜੋ ਨੇ ਅਵਤਾਰ ਸਿੰਘ ਸੋਹਲ, ਉਹਨਾਂ ਦੀ ਮੈਂ ਇੰਟਰਵਿਊ ਕਰ ਰਿਹਾ। ਸੋ ਮੇਰੇ ਲਈ ਮਾਣ ਵਾਲੀ ਗੱਲ ਹੈ। ਸੋ ਮੈਂ ਉਮੀਦ ਕਰਦਾ ਆਪ ਇਹਨਾਂ ਦੀ ਜੀਵਨ ਤੋਂ ਕੋਈ ਨਾ ਕੋਈ ਸੇਧ ਜ਼ਰੂਰ ਲਉਂਗੇ, ਮੈਂ ਵੀ ਖਾਸ ਕਰਕੇ ਇਹਨਾਂ ਤੋਂ ਕੁਝ ਨਾ ਕੁਝ ਸਿੱਖਣ ਦਾ ਯਤਨ ਕਰਾਂਗਾ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬੈਠੇ ਨੇ ਇਸ ਵਕਤ ਖਾਲਸਾ ਲਖਵੀਰ ਸਿੰਘ ਜੀ, ਔਰ ਜੋ ਕਿ ਅਵਤਾਰ ਸਿੰਘ ਸੋਹਲ ਉਹਨਾਂ ਦੇ ਪੂਰੇ ਜੀਵਨ ਨੂੰ ਇੱਕ ਕਿਤਾਬ ਦੇ ਰੂਪ ਦੇ ਵਿੱਚ ਦੁਨੀਆ ਦੇ ਸਾਹਮਣੇ ਪੇਸ਼ ਕਰ ਰਹੇ ਨੇ। ਸੋ ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਇਸ ਕਿਤਾਬ ਦੇ ਬਾਰੇ ਆਪਣੀ ਜਾਣਕਾਰੀ ਸਾਂਝੀ ਕਰ ਲਓ ਕਿ ਇਸ ਕਿਤਾਬ ਦੇ ਬਾਰੇ ਤੁਸੀਂ ਕੀ ਕੁਝ ਲਿਖ ਰਹੇ ਹੋ। ਅਵਤਾਰ ਸਿੰਘ ਸੋਹਲ ਹੋਣਾ ਬਾਰੇ ਬੁੱਕ ਅਸੀਂ ਪਿਛਲੇ ਸਾਲ ਤੋਂ ਇਕੱਠੀ ਕਰ ਰਹੇ ਹਾਂ। ਪੂਰਾ ਸਾਲ ਇਸ ਤਰ੍ਹਾਂ ਇਸ ਕਰਕੇ ਲੱਗਿਆ ਕਿਉਂਕਿ ਹਾਲੇ ਇਕੱਠਾ ਕਰਨ ਦਾ ਸਮਾਨ, ਕਿਉਂਕਿ ਜਿੰਨੀ ਅਚੀਵਮੈਂਟਸ ਅਵਤਾਰ ਸਿੰਘ ਸੋਹਲ ਹੋਣਾ ਦੀ ਰਹੀ ਹੈ ਉਹ ਮੈਂ ਕਿਸੇ ਦੇ ਕੋਲ ਨਹੀਂ ਦੇਖੀ। ਉੱਦਾਂ ਸਾਡੇ ਕੀਨੀਆ ਵਿੱਚ ਬਹੁਤ ਸਿੱਖ ਹੀਰੋ ਰਹੇ ਨੇ ਸਪੋਰਟਸ ਵਿੱਚ, ਪਰ ਜਿੰਨਾ ਕੁਲੈਕਸ਼ਨ ਇਹਨਾਂ ਕੋਲ ਹੈ, ਜਿੰਨੀ ਇਹਨਾਂ ਦੀ ਹਿਸਟਰੀ ਹੈ, ਇਹਨਾਂ ਦੀ ਸ਼ਖਸੀਅਤ ਹੈ, ਉਹਨਾਂ ਨੂੰ ਕਲਮਬੰਦ ਕਰਨਾ ਇਹ ਕੋਈ ਸੌਖਾ ਕੰਮ ਨਹੀਂ। ਇੱਕ ਪੂਰਾ ਸਾਲ ਅਸੀਂ ਉਹਨਾਂ ਦੇ ਘਰ ਜਾਂਦੇ ਰਹੇ ਹਾਂ, ਉਹਨਾਂ ਦੇ ਮਟੀਰੀਅਲ ਨੂੰ ਦੇਖਦੇ ਰਹੇ ਹਾਂ, ਸਟੱਡੀ ਕਰਦੇ ਰਹੇ ਹਾਂ, ਮੈਡਲਸ, ਸਰਟੀਫਿਕੇਟਸ, ਯੂਨੀਫੋਰਮਸ, ਆਰਟੀਕਲਸ, ਬੁੱਕਸ, ਸਾਰਾ ਕੁਛ। ਉਹਨਾਂ ਦਾ ਅੱਧਾ ਘਰ ਤਾਂ ਉਹਨਾਂ ਦਾ ਮਿਊਜ਼ੀਅਮ ਸੀ। ਉਹਨਾਂ ਦਾ ਘਰ ਹੀ ਇੰਨਾ ਸੋਹਣਾ ਹੈ ਕਿ ਉਹ ਇੱਕ ਆਪਣੇ ਰਿਸਪੈਕਟ ਵਿੱਚ ਇੱਕ ਮਿਊਜ਼ੀਅਮ ਬਣ ਸਕਦਾ ਹੈ। ਅਵਤਾਰ ਸਿੰਘ ਸੋਹਲ, ਜੇ ਮੈਂ ਅੰਗਰੇਜ਼ੀ ਵਿੱਚ ਕਹਾਂ, ਹੀ ਇਜ਼ ਏ ਲਿਵਿੰਗ ਮੋਨੂਮੈਂਟ। ਇੰਨੀ ਵੱਡੀ ਹਸਤੀ ਨੇ ਇਹ, ਅਤੇ ਮੇਰਾ ਇਹ ਬਹੁਤ ਵੱਡਾ ਸੁਭਾਗ ਹੈ, ਅਤੇ ਮੇਰਾ ਇਹ ਚਾਅ ਵੀ ਰਿਹਾ ਨੇ। ਕਈਆਂ ਸਾਲਾਂ ਤੋਂ ਸੁਜੈਸਟ ਕਰਦੇ ਆਏ ਹਾਂ ਅੰਕਲ ਜੀ ਨੂੰ ਕਿ ਅਸੀਂ ਤੁਹਾਡੇ ਜੀਵਨ 'ਤੇ ਕਿਤਾਬ ਲਿਖਣੀ ਹੈ, ਅਤੇ ਆਖਿਰ ਵਿੱਚ ਇਹ ਮੌਕਾ ਆ ਹੀ ਗਿਆ ਕਿ ਅੰਕਲ ਜੀ ਕਹਿੰਦੇ ਹੁਣ ਚਲੋ ਕਰੋ, ਹੁਣ ਅਸੀਂ ਤਿਆਰ ਹਾਂ, ਹੁਣ ਸਾਡੇ ਕੋਲ ਥੋੜ੍ਹਾ ਵਿਹਲਾ ਹੈਗਾ ਸਮਾਂ। ਫਿਰ ਦਲਜਿੰਦਰ ਸਿੰਘ ਮੁੱਦਰ, ਜੋ ਸਿੱਖ ਯੂਨੀਅਨ ਦੇ ਜਨਰਲ ਸੈਕਟਰੀ ਨੇ, ਉਹਨਾਂ ਦੇ ਨਾਲ ਅਸੀਂ ਕਿਤਾਬ ਲਿਖ ਰਹੇ ਹਾਂ। ਉਹਨਾਂ ਨੇ ਇਹਨਾਂ ਦੀ ਲਾਈਫ ਨੂੰ ਇਕੱਠੇ ਕਰਕੇ ਕਿ ਉਹਨਾਂ ਨੂੰ ਇੱਕ ਸਟਰਕਚਰ ਦੇਣਾ, ਇਹ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਹੁਣ ਅਸੀਂ ਆਪਣੇ ਸਟੂਡੀਓ ਵਿੱਚ ਬੈਠ ਕੇ ਸਾਰਾ ਉਹਨਾਂ ਦਾ ਮਟੀਰੀਅਲ ਲਿਆ ਕੇ ਉਹਨੂੰ ਸਕੈਨਿੰਗ ਕਰਨੀ, ਡਿਜੀਟਾਈਜ਼ ਕਰਨੀ, ਬਹੁਤ ਵੱਡੀ ਮਿਹਨਤ ਹੈ ਕਿ ਅੰਕਲ ਜੀ ਨੇ ਸਾਨੂੰ ਸਾਡੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹੇ, ਆਪਣੇ ਦਿਲ ਦੇ ਦਰਵਾਜ਼ੇ ਖੋਲ੍ਹੇ ਕਿ ਹੁਣ ਲਿਖੋ ਜੋ ਲਿਖਣਾ ਲਿਖੋ। ਸੋ ਇਸ ਵੇਲੇ ਹੁਣ ਬੁੱਕ ਬੜੀ ਜ਼ੋਰਾਂ ਸ਼ੋਰਾਂ 'ਚ ਤਿਆਰੀ ਵਿੱਚ ਹੈ ਅਤੇ ਅਪ੍ਰੈਲ ਵਿੱਚ ਇਸ ਦਾ ਮੈਗਾ ਲਾਂਚ ਹੈ ਬੁੱਕ ਦਾ। ਇਹ ਬਹੁਤ ਵੱਡੀ ਬੁੱਕ ਹੈ, ਕੋਈ ਛੋਟੀ ਕਿਤਾਬ ਨਹੀਂ ਹੈ। ਸੋ ਇਹ ਬੁੱਕ ਵੈਰੀ ਹੈਵੀਲੀ ਇਲਸਟ੍ਰੇਟਡ, ਜਿਹਨੂੰ ਮੈਂ ਕਹਾਂਗਾ ਫੋਟੋਬਾਇਓਗ੍ਰਾਫੀ ਹੈ। ਇਹਦੇ ਵਿੱਚ ਤਸਵੀਰਾਂ ਬਹੁਤ ਨੇ, ਪੜ੍ਹਨ ਨੂੰ ਬਹੁਤ ਘੱਟ ਹੈ, ਪਰ ਜੋ ਪੜ੍ਹਨ ਨੂੰ ਹੈਗਾ ਉਹ ਬਹੁਤ ਇੰਪੋਰਟੈਂਟ ਚੀਜ਼ ਹੈ। ਔਰ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਪਰਸਨਲ ਯਾਦਾਂ, ਰੈਕੋਰਡ ਤਾਂ ਹੈ ਹੀ, ਪਰ ਇਹਨਾਂ ਦੀਆਂ ਆਪਣੀਆਂ ਜਿਹੜੀਆਂ ਮੈਮਰੀਜ਼ ਨੇ, ਇਹਨਾਂ ਦੀ ਮੈਮਰੀ ਬਹੁਤ ਸ਼ਾਰਪ ਹੈ। ਅਤੇ ਇਹਨਾਂ ਨਾਲ ਬੈਠ ਕੇ ਰੋਜ਼ ਗੱਲ ਕਰਨੀ, ਫੋਨ 'ਤੇ ਕਰਨੀ, ਘਰ ਕਰਨੀ, ਬਹੁਤ ਇੱਕ ਤਰ੍ਹਾਂ ਦਾ ਲਗਨ ਹੋ ਗਈ, ਇੱਕ ਜਨੂਨ ਬਣ ਗਿਆ ਕਿ ਹੁਣ ਇਹ ਕਿਤਾਬ ਹੁਣ ਬਣ ਕੇ ਰਹਿਣੀ ਚਾਹੀਦੀ ਹੈ, ਇਹ ਸਾਰੀ ਦੁਨੀਆ ਦੇਖੇ, ਜਿਸ ਕਰਕੇ ਸਾਨੂੰ ਇਹਨਾਂ ਨੇ ਸਾਨੂੰ ਮਾਣ ਦਿੱਤਾ, ਸਾਨੂੰ ਸਿੱਖ ਹੋਣ ਦਾ ਮਾਣ ਦਿੱਤਾ ਇਸ ਕੀਨੀਆ ਦੇ ਦੇਸ਼ ਵਿੱਚ। ਸਾਡੇ ਕਾਲਾ ਸਿੰਘ ਆ, ਜੋ ਇੱਥੇ ਦੇ ਅਫਰੀਕਨ ਲੋਕ ਸਾਨੂੰ ਬੁਲਾਉਂਦੇ ਨੇ ਕਿ ਅਸੀਂ ਕਾਲਾ ਸਿੰਘ ਆ, ਇਹਨਾਂ ਨੇ ਕਾਲਾ ਸਿੰਘਾਂ ਦੀ ਜਿਹੜੀ ਇਮੇਜ ਆ ਸਿੱਖ ਯੂਨੀਅਨ ਵਿੱਚ, ਸਾਰਿਆਂ ਨੇ ਇਕੱਠੇ ਕਰਕੇ ਜੋ ਇਹਨਾਂ ਨੇ ਸਾਡੀ ਇਮੇਜ ਨੂੰ ਬਣਾਇਆ ਹੈ, ਅਸੀਂ ਸਾਡੇ ਵਾਸਤੇ ਤਾਂ ਇੱਕ ਛੋਟੀ ਜਿਹੀ ਪੇਂਟ ਹੈ ਕਿ ਇਹਨਾਂ ਬਾਰੇ ਕਿਤਾਬ ਲਿਖਣੀ, ਇਹਨਾਂ ਦੀ ਹਿਸਟਰੀ ਲਿਖਣੀ, ਤਾਂ ਕਿ ਜਿਹੜੀ ਆਉਣ ਵਾਲੀ ਜਿਹੜੀ ਜਨਰੇਸ਼ਨਸ ਨੇ ਉਹ ਇਹਨਾਂ ਤੋਂ ਸਿੱਖ ਸਕਣ ਕਿ ਲਗਨ ਕੀ ਹੁੰਦੀ ਹੈ, ਜਨੂਨ ਕੀ ਹੁੰਦਾ ਹੈ, ਕਿ ਇਹਦੇ ਵਿੱਚ ਕਿਹੜੀਆਂ ਸੈਕਰੀਫਾਈਸਿਸ ਦੇਣੀਆਂ ਪੈਂਦੀਆਂ ਨੇ। ਅਤੇ ਇਹਦੇ ਵਿੱਚ ਇੱਦਾਂ ਬਣਨ ਵਾਸਤੇ ਸਿਰਫ ਸਾਡੀ ਕਮਾਈ ਨਹੀਂ, ਇਹ ਕੌਮ ਲਈ ਕਮਾਈ ਹੈ। ਗੁਰੂ ਨੂੰ ਅਸੀਂ ਕ੍ਰੈਡਿਟ ਦੇਣੀ ਸਾਰੀ ਕਿ ਗੁਰੂ ਤੇਰੇ ਕਰਕੇ ਹੈ, ਤੂੰ ਤਾਂ ਸਾਨੂੰ ਪਹਿਲਾਂ ਹੀ ਤਾਜ ਦੇ ਦਿੱਤਾ, ਹੁਣ ਤਾਂ ਕਮਾਈ ਜੋ ਸਾਡੀ ਹੈ ਹੁਣ ਤੇਰੇ ਚਰਨਾਂ ਵਿੱਚ ਅਰਪਣ ਹੈ। ਸੋ ਇਹ ਕਿਤਾਬ ਹੁਣ ਬਣਨ ਨੂੰ ਸਾਡਾ ਜ਼ੋਰ ਲੱਗਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਪਿਛਲੇ ਕੰਪਿਊਟਰ 'ਤੇ ਇਸਦਾ ਕਵਰ ਜਾਂ ਜਿਹੜਾ ਮੌਕਅਪ ਹੈ, ਅਤੇ ਇਹ ਬੁੱਕ ਹੁਣ ਤਿਆਰ ਹੋ ਜਾਣੀ ਅਪ੍ਰੈਲ ਵਿੱਚ ਸਿੱਖ ਯੂਨੀਅਨ ਨੈਰੋਬੀ ਵਿੱਚ। ਸੋ ਉੱਥੇ ਜ਼ਰੂਰ ਤੁਸੀਂ ਪਹੁੰਚਣਾ ਜੋ ਪਹੁੰਚ ਸਕਦੇ ਨੇ, ਅਤੇ ਕਮ ਐਂਡ ਮੀਟ ਦ ਲਿਵਿੰਗ ਲੈਜੈਂਡ, ਜੋ ਸਾਡੇ ਜਿਉਂਦੇ ਜਾਗਦੇ ਸਾਡੇ ਲੈਜੈਂਡ ਨੇ, ਉਹਨੂੰ ਆ ਕੇ ਮਿਲੋ, ਦੇਖੋ ਕਿ ਅਸੀਂ ਕਿਹਨਾਂ ਦੇ ਨਾਲ ਬੈਠੇ ਹਾਂ, ਕਿਹਨਾਂ ਦੇ ਨਾਲ ਖੜ੍ਹੇ ਹਾਂ, ਜਿਨ੍ਹਾਂ ਨੇ ਇਤਿਹਾਸ ਲਿਖਿਆ, ਇਤਿਹਾਸ ਲਿਖਿਆ ਵੀ ਉਹਨਾਂ ਨੇ ਕਮਾਇਆ, ਬਿਲਕੁਲ ਕਮਾਇਆ, ਰੋਏ ਵੀ, ਹੱਸੇ ਵੀ, ਸਾਰਾ ਕੁਛ। ਇੱਕ ਇਹਨਾਂ ਦੀ ਜ਼ਿੰਦਗੀ 'ਤੇ ਇੱਕ ਫਿਲਮ ਬਣਨੀ ਚਾਹੀਦੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਖਾਲਸਾ ਲਖਵੀਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਗ੍ਰਹਿ ਵਿਖੇ ਆਪਣੇ ਸਟੂਡੀਓ ਦੇ ਵਿੱਚ ਸਾਨੂੰ ਸਮਾਂ ਦਿੱਤਾ ਕਿ ਮੈਂ ਅਵਤਾਰ ਸਿੰਘ ਜੀ ਨਾਲ ਆਪਣਾ ਰਾਬਤਾ ਕਾਇਮ ਕਰਕੇ ਉਹਨਾਂ ਦੇ ਕੋਲੋਂ ਜਾਣਕਾਰੀ ਇਕੱਤਰ ਕਰ ਸਕਾਂ। ਉਹਨਾਂ ਨੇ ਆਪਣਾ ਜੀਵਨ ਸਾਂਝਾ ਕੀਤਾ, ਉਹਨਾਂ ਦੇ ਜੀਵਨ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ। ਸੋ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਇਸੇ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।